ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਫਤਿਹ। ਜੀ ਜਿਹੜੇ ਕੀ ਸਾਰੇ ਫਤਿਹ। ਆਪਣੇ ਅੱਜ ਸਾਡੇ ਸੱਦੇ ਦੇ ਉੱਤੇ ਜਿਹੜੇ ਸਾਰੇ ਆਏ ਆ ਤੁਸੀਂ, ਸੋ ਬਹੁਤ ਹੀ ਥੈਂਕ ਯੂ ਤੁਹਾਡਾ। ਤੇ ਜਿਹੜਾ ਸਾਡਾ ਅੱਜ ਮੇਨ ਮਕਸਦ ਜਿਹੜਾ ਹੈਗਾ, ਮੈਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਵੈਲਕਮ ਕਰਦੀ ਹਾਂ। ਤੇ ਜਿਹੜਾ ਮੇਨ ਜਿਹੜਾ ਆਪਣਾ ਮਕਸਦ ਹੈਗਾ, ਵੀ ਜਿੱਦਾਂ ਕਹਿੰਦੇ ਸੀਗੇ ਵੀ ਆਪਾਂ ਸੁਣਦੇ ਹੁੰਦੇ ਸੀ ਗੁਰਦਾਸ ਮਾਨ ਦੀਆਂ ਜਿਹੜੀਆਂ ਪੰਜਾਬ ਦੇ ਬਾਰੇ ਚ ਚੀਜ਼ਾਂ, ਕਿ ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਕਰਕੇ ਮਿਰਚਾਂ ਕੌੜੀਆਂ ਇਹਦੀ ਸਿਰ ਤੋਂ ਵਾਰੋ। ਸੋ ਅੱਜ ਉਹੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਅੱਜ ਸਾਡੇ ਪੰਜਾਬ ਨੂੰ ਵਾਕਈ ਹੀ ਨਜ਼ਰ ਲੱਗ ਚੁੱਕੀ ਹੈ ਕਿ ਧਰਨਿਆਂ ਦੇ ਵਿੱਚ ਕੋਈ ਕਿਤੇ ਮੋਰਚਾ ਚੱਲ ਰਿਹਾ, ਕੋਈ ਕਿਤੇ ਮੋਰਚਾ ਚੱਲ ਰਿਹਾ। ਸਾਡੇ ਬੱਚੇ ਜਿਹੜੇ ਹੈਗੇ ਆ, ਨੌਜਵਾਨ ਬੱਚੇ ਜਿਹੜੇ ਆ, ਉਹ ਅੱਗੇ ਉਹਨਾਂ 'ਚ ਕਾਫੀ ਉਦਾਸੀ ਹੈ, ਕਾਫੀ ਪਰੇਸ਼ਾਨੀ ਵੀ ਹੈ ਕਿ ਇਹ ਕੀ ਹੋ ਰਿਹਾ ਹੈ ਸਾਡੇ ਪੰਜਾਬ ਦੇ ਵਿੱਚ। ਸੋ ਸਾਡਾ ਅੱਜ ਦਾ ਜਿਹੜਾ ਗੱਲ ਹੈ ਕਿ ਜਿਹੜਾ ਮੇਨ ਅਸੀਂ ਐਤਕੀ ਜਦੋਂ ਖਬਰਾਂ ਦੇਖਦੇ ਹਾਂ, ਤੇ ਜਿਹੜੇ ਸਾਡੇ ਬਾਹਰ ਬੈਠੇ ਆ, ਸਾਡੇ ਜਿਹੜੇ NRIs ਵੀਰ ਹੈਗੇ ਆ, ਸਾਡੇ ਬੱਚੇ ਹੈਗੇ, ਸਾਡਾ ਨੌਜਵਾਨ ਹੈਗਾ ਆ, ਉਹ ਬਹੁਤ ਪਰੇਸ਼ਾਨ ਹੁੰਦੇ ਆ ਉਹ ਸਾਰਾ ਕੁਝ ਦੇਖ ਕੇ ਕਿ ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ। ਕਿ ਜਦੋਂ ਬੱਚੇ ਪੰਜਾਬ ਜਾਂਦੇ ਸੀ ਪਹਿਲਾਂ ਵੀ, ਤੇ ਉਹਨਾਂ ਲਈ ਪੰਜਾਬ ਇੱਕ ਬਹੁਤ ਹੀ ਵਧੀਆ ਪਿਆਰਾ ਜਿਹਾ, ਬਹੁਤ ਪਿਆਰ ਕਰਨ ਵਾਲੀ ਜਗ੍ਹਾ ਜਿਹੜੀ ਹੈਗੀ ਆ, ਦੇਸ਼ ਹੈਗਾ ਆ। ਤੇ ਬਾਰ-ਬਾਰ ਉੱਥੇ ਜਾ ਕੇ ਖੁਸ਼ ਹੁੰਦੇ ਆ, ਆਪਣੇ ਪਰਿਵਾਰਾਂ ਦੇ ਵਿੱਚ ਜਾ ਕੇ, ਉੱਥੋਂ ਦੀਆਂ ਖੁੱਲੀਆਂ ਹਵਾਵਾਂ ਦੇ ਵਿੱਚ ਟਰੈਕਟਰ ਦੇਖ ਕੇ ਤੇ ਹੋਰ ਸਾਰਾ ਕੁਝ ਦੇਖ ਕੇ ਉਹਨਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ। ਤੇ ਆ ਕੁਝ ਸਮੇਂ ਤੋਂ ਜਿਹੜਾ ਪੰਜਾਬ ਦਾ ਜਿਹੜਾ ਵਾਤਾਵਰਣ ਹੈ, ਉਹ ਧੁੰਦਲਾ ਹੁੰਦਾ ਜਾਂਦਾ ਹੈ, ਗੰਧਲਾ ਹੁੰਦਾ ਜਾਂਦਾ ਹੈ, ਜਿਹਦੇ ਕਰਕੇ ਸਾਡੇ ਨੌਜਵਾਨ ਪੀੜ੍ਹੀ ਵੀ ਪਰੇਸ਼ਾਨ ਹੈ। ਤੇ ਸਾਡੇ ਜਿਹੜੇ NRI ਜਿਹੜੇ ਹੁਣ ਦੇਖੋ ਕਿਸਾਨ ਮੋਰਚਾ ਜਦੋਂ ਦਾ ਸ਼ੁਰੂ ਹੋਇਆ, ਤੇ ਆਪਾਂ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਕਿਸਾਨ ਫਾਰਮਰਸ ਜਿਹੜੇ ਆ ਉਹ ਪ੍ਰੋਟੈਸਟ ਕਰ ਰਹੇ ਆ, ਤੇ ਉਹਨਾਂ ਦੇ ਉੱਤੇ ਜਿਹੜੇ ਤਸ਼ੱਦਦ ਵੀ ਹੋ ਰਿਹਾ ਹੈ। ਤੇ ਪਰ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਜ਼ਖਮੀ ਵੀ ਹੋਏ, ਉਹਨਾਂ ਦੇ ਉੱਤੇ ਟੀਅਰ ਗੈਸ ਵਗੈਰਾ ਜਿਹੜੀ ਹੈਗੀ ਆ ਛੱਡੀ ਗਈ, ਜਦ ਕਿ ਉਹ ਅੰਨਦਾਤਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਤੇ ਉਹ ਹੈ ਆਪਣੇ ਅੰਨਦਾਤਾ ਹੈਗੇ ਆ, ਫਾਰਮਰ ਐਗਰੀਕਲਚਰ ਦਾ ਕੰਮ ਉਹ ਕਰਦੇ ਆ। ਤੇ ਇਹ ਜਿਹੜੀਆਂ ਮੰਗਾਂ ਉਹਨਾਂ ਦੀਆਂ, ਮੈਂ ਚਾਹੂੰਗੀ ਕਿ ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਕੋਈ ਗੱਲ ਕਰੀਏ, ਸਾਡੇ ਵੀਰ ਗੁਰਟੇਕ ਸਿੰਘ ਜੀ, ਮੈਂ ਅਮਰ ਚਾਹੂੰਗੀ ਕਿ ਤੁਸੀਂ ਇਹਨਾਂ ਨੂੰ ਇੰਟਰੋਡਿਊਸ ਕਰ ਦਿਓ ਸਾਰਿਆਂ ਨੂੰ, ਤਾਂ ਕਿ ਆਪਾਂ ਆਪਣਾ ਪ੍ਰੋਗਰਾਮ ਅੱਗੇ ਵਧਾਈਏ। ਹਾਂਜੀ, welcome to Professor Ji. ਤੁਸੀਂ ਚੰਡੀਗੜ੍ਹ ਤੋਂ ਆਏ ਹੋਏ ਆ। Thank you very much for your views. ਹਾਂਜੀ, ਤੇ ਅੰਕਲ ਜੀ ਤੁਸੀਂ ਆਪਣਾ ਥੋੜਾ ਜਿਹਾ ਆਪਾਂ ਨੂੰ ਦੱਸੋ, ਇੰਟਰੋਡਿਊਸ। ਜਿੱਦਾਂ ਤੁਹਾਡਾ ਨਾਮ ਹੈਗਾ ਡਾਕਟਰ ਗੁਰਤੇਕ ਸਿੰਘ ਗਿੱਲ, ਹਨਾ? ਤੁਸੀਂ former professor and head of Centre of Attendance Study and Geology in Punjab University. ਤੁਸੀਂ ਚੰਡੀਗੜ੍ਹ ਤੋਂ ਸਾਨੂੰ ਜੁਆਇਨ ਕਰ ਰਹੇ ਆ। We really appreciate that. Thank you. Thank you, thank you. ਪਹਿਲਾਂ ਆਪਾਂ ਜੇ ਸ਼ੁਰੂ ਕਰੀਏ ਫਾਰਮਰ ਪ੍ਰੋਟੈਸਟ ਬਾਰੇ, ਤਾਂ ਇਹ ਜਿਹੜਾ ਫਾਰਮਰ ਪ੍ਰੋਟੈਸਟ ਹੁਣ ਹੋਇਆ ਹੈ, ਤੇ ਇਸ ਤੋਂ 2 ਸਾਲ ਪਹਿਲਾਂ ਵੀ ਇਸ ਤੋਂ ਵੀ ਵੱਡਾ ਫਾਰਮਰ ਪ੍ਰੋਟੈਸਟ ਹੋਇਆ ਸੀ। ਇਹ ਪ੍ਰੋਟੈਸਟ ਕੋਈ ਨਾਰਮਲ ਪ੍ਰੋਟੈਸਟ ਨਹੀਂ ਕਹਾਂਗਾ ਮੈਂ ਇਹਨੂੰ, ਇਹ ਕੋਈ ਆਮ ਪ੍ਰੋਟੈਸਟ ਜਿਹੜੇ ਹੁੰਦੇ ਹੋਣੀ ਹੈ। ਇਹ ਇੱਕ ਬਹੁਤ ਹੀ ਸਿਗਨੀਫੀਕੈਂਸ ਵਾਲਾ ਪ੍ਰੋਟੈਸਟ ਹੈ, ਬਹੁਤ ਹੀ ਮਹੱਤਵਪੂਰਨ ਪ੍ਰੋਟੈਸਟ ਹੈ। ਔਰ ਇਹ ਪ੍ਰੋਟੈਸਟ ਦੀ ਕਾਮਯਾਬੀ ਦੇ ਉੱਤੇ ਜਿਹੜਾ ਭਵਿੱਖ ਹੈ, ਉਹ ਪੰਜਾਬ ਦੇ ਯੂਥ ਦਾ, ਪੰਜਾਬ ਦੇ ਵਿੱਚ ਸਿੱਖਾਂ ਦਾ, ਤੇ ਪੰਜਾਬ ਦੇ ਭਲੇ ਲਈ ਸਾਰੀ ਇਹ ਜਿੰਨੇ ਮੁੱਦੇ ਹੈਗੇ ਆ, ਉਹਨਾਂ ਸਾਰਿਆਂ ਲਈ ਬਹੁਤ ਮਹੱਤਤਾ ਰੱਖਦਾ ਹੈ। ਇਹਦਾ ਫੇਲ ਹੋਣਾ ਜਾਂ ਇਹਦਾ ਕਾਮਯਾਬ ਹੋਣ ਦੇ ਉੱਤੇ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਅਸਰ ਕਰਨਗੀਆਂ। ਇਹਨੂੰ ਕਿਉਂ ਮਹੱਤਵਪੂਰਨ ਕਹਿ ਰਹੇ ਹਾਂ ਅਸੀਂ? ਮੈਨੂੰ ਲੱਗਦਾ ਕਿ ਇੱਕ ਤਾਂ ਪਹਿਲੀ ਵਾਰੀ ਹੋਇਆ ਹੈ ਕਿ ਇੱਕ ਲਾਰਜ ਸਕੇਲ ਦੇ ਉੱਤੇ ਔਰ ਇਕਜੁੱਟਤਾ ਦੇ ਨਾਲ, ਯੂਨਿਟੀ ਦੇ ਨਾਲ ਸਾਰੇ ਕਿਸਾਨ, ਨਾਟ ਓਨਲੀ ਪੰਜਾਬ, from all over India, they are joining hands to protest against the laws which are being created by the government, not in the interest of farmers, but against the interest of farmers and also against the interest of general public. ਦੂਸਰਾ ਇਹਦੇ 'ਚ ਸਿਗਨੀਫਿਕੈਂਟ ਇਹ ਹੈ ਕਿ ਕੋਈ ਵੀ ਪ੍ਰੋਟੈਸਟ ਪਹਿਲਾਂ ਜੋ ਹੈ, ਇਸ ਤਰੀਕੇ ਦੇ ਨਾਲ ਸਪਰੈਸ ਨਹੀਂ ਕੀਤਾ ਗਿਆ, ਇਸ ਤਰੀਕੇ ਦੇ ਨਾਲ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਇਸ ਤਰੀਕੇ ਦੇ ਨਾਲ ਉਹਦੇ ਨਾਲ ਨਜਿੱਠਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਜਿਸ ਤਰ੍ਹਾਂ ਹੁਣ ਇਸ ਪ੍ਰੋਟੈਸਟ ਨੂੰ ਗਵਰਨਮੈਂਟ ਹੈ ਜਿਹੜੀ ਖਤਮ ਕਰਨ ਦੀ, ਜਾਂ ਗਵਰਨਮੈਂਟ ਹੈ ਜਿਹੜੀ ਇਹਨੂੰ ਸਪਰੈਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਕਦੇ ਵੀ ਇਸ ਤਰ੍ਹਾਂ ਦਾ ਐਟੀਟਿਊਡ ਜੇ ਆਪਾਂ ਪਿਛਲੇ ਕਈ ਸਾਲਾਂ ਤੇ ਝਾਤ ਮਾਰੀਏ, ਬੜੇ ਪ੍ਰੋਟੈਸਟ ਹੁੰਦੇ ਆ, ਸਟੂਡੈਂਟਸ ਨੇ ਪ੍ਰੋਟੈਸਟ ਕੀਤੇ, ਪੰਜਾਬ ਦੇ ਵਿੱਚ ਬੜੇ ਪ੍ਰੋਟੈਸਟ ਹੋਏ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ ਉਦੋਂ ਮੋਗੇ ਦੇ ਸਿਨੇਮੇ ਦੇ ਵਿੱਚ ਇੱਕ ਤੁਹਾਨੂੰ ਯਾਦ ਹੋਵੇ ਉਸ ਟਾਈਮ ਦੇ ਤਾਂ ਬਹੁਤ ਵੱਡਾ ਪ੍ਰੋਟੈਸਟ ਹੋਇਆ ਸੀਗਾ। ਪਰ ਸਰਕਾਰਾਂ ਨੇ ਇਸ ਤਰ੍ਹਾਂ ਦਾ ਸਪਰੈਸ਼ਨ, ਇਸ ਤਰ੍ਹਾਂ ਦਾ ਕਾਤਲਾਨਾ ਹਮਲਾ ਪ੍ਰੋਟੈਸਟਰ ਦੇ ਉੱਤੇ ਨਹੀਂ ਕੀਤਾ। ਇਹ ਸਾਨੂੰ ਦੱਸਦਾ ਹੈ ਕਿ ਜਿਹੜੀ ਡੈਮੋਕ੍ਰੇਸੀ ਹੈ ਉਹ ਭਾਰਤ ਦੇ ਵਿੱਚ ਬਿਲਕੁਲ ਖਤਮ ਹੋ ਗਈ ਹੈ। ਔਰ ਦੂਸਰਾ, ਸਿੱਖਾਂ ਦੇ ਅਗੇਂਸਟ, ਕਿਉਂਕਿ ਫਾਰਮਰਜ਼ ਹੈ ਜਿਹੜੇ ਉਹ ਸਿੱਖ ਡੋਮੀਨੇਟਡ ਹੈ, ਔਰ ਸਿੱਖ ਹੀ ਇਸ ਸਾਰੇ ਪ੍ਰੋਟੈਸਟ ਦੀ ਜਿਹੜੀ ਹੈ ਜਿੰਦ ਜਾਨ ਹੈ। ਇਹ ਸਾਨੂੰ ਦੱਸਦਾ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਹਕੂਮਤ ਹੈ ਉਹ ਪਾਰਟੀਕੂਲਰਲੀ ਸਿੱਖਾਂ ਨੂੰ ਟਾਰਗੇਟ ਕਰਕੇ, ਉਹਨਾਂ ਨੂੰ ਸੈਪਰੇਟ ਕਰਕੇ, ਉਹਨਾਂ ਨੂੰ ਇੱਕ ਤਰ੍ਹਾਂ ਦੇ ਜਿਵੇਂ ਆਪਾਂ ਕਹਿੰਦੇ ਸਬਕ ਸਿਖਾਉਣਾ ਚਾਹੁੰਦੇ ਆ, ਜਾਂ ਉਹਨਾਂ ਦੇ ਹੌਸਲੇ ਆ ਜਿਹੜੇ ਉਹਨਾਂ ਨੂੰ ਉਹ ਖਤਮ ਕਰਨਾ ਚਾਹੁੰਦੇ ਆ। ਪਰ ਸ਼ਾਇਦ ਉਹ ਭੁੱਲ ਗਏ ਆ ਕਿ ਸਾਡਾ ਸਿੱਖਾਂ ਦਾ ਇਤਿਹਾਸ ਹੈ ਜਿਹੜਾ ਉਹ ਹਮੇਸ਼ਾ ਹੌਸਲੇ ਬੁਲੰਦ ਰਹਿੰਦੇ ਆ। ਤੇ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਦੇ ਨਾਲ ਸਾਰੇ ਕਿਸਾਨ ਵੀਰ, ਕਿਸਾਨ ਨੇਤਾ, ਮਜ਼ਦੂਰ ਭਾਈਚਾਰਾ ਜਿਵੇਂ ਇਹ ਇਕੱਠੇ ਹੋ ਕੇ ਲੜ ਰਹੇ ਹੈ, ਤਾਂ ਇੱਕ ਇਤਿਹਾਸ ਦੇ ਵਿੱਚ ਨਵਾਂ ਪੰਨਾ ਲਿਖਿਆ ਜਾਏਗਾ ਕਿ ਸਿੱਖਾਂ ਨੇ ਜ਼ਬਰ ਦੇ ਅਗੇਂਸਟ, ਸਪਰੈਸ਼ਨ ਦੇ ਅਗੇਂਸਟ ਇਸ ਸਦੀ ਦੇ ਵਿੱਚ, ਮਾਡਰਨ ਸਦੀ ਦੇ ਵਿੱਚ ਕਿਵੇਂ ਲੜਿਆ ਸੀ। ਔਰ ਸਾਡੀਆਂ ਸਾਰਿਆਂ ਦੀਆਂ ਸ਼ੁਭ ਇਛਾਵਾਂ ਇਹਨਾਂ ਦੇ ਨਾਲ ਨੇ। ਪਰ ਭਾਜੀ ਇੱਥੇ ਮੈਂ ਇੱਕ ਗੱਲ ਕਹਿਣੀ ਚਾਹੂੰਗੀ ਕਿ ਐਕਚੁਅਲੀ ਜਿਹੜਾ ਪ੍ਰੋਟੈਸਟ ਹੋ ਰਹੇ ਆ ਇਹ ਸਿਰਫ ਮਤਲਬ ਕਿ ਭਾਰਤ, ਪੰਜਾਬ ਦੇ ਵਿੱਚ ਜਾਂ ਉਹ ਕਿਸਾਨ ਨਹੀਂ ਲੜ ਰਹੇ। ਇਸ ਟਾਈਮ ਪੂਰੇ ਹਿੰਦੁਸਤਾਨ ਦਾ ਕਿਸਾਨ ਜਿਹੜਾ ਹੈਗਾ ਉਹ ਸੜਕ ਤੇ, ਮਜ਼ਦੂਰ ਸੜਕਾਂ ਤੇ ਉਤਰਿਆ ਹੋਇਆ। ਸੋ ਬਾਰ-ਬਾਰ ਜਿਹੜੀਆਂ ਪਹਿਲਾਂ ਨਿਊਜ਼ ਆਈਆਂ ਆ, ਮੋਸਟਲੀ ਜਿਹੜੀਆਂ ਉਹਦੇ ਵਿੱਚ ਸਿੱਖ ਭਾਈਚਾਰੇ ਨੂੰ ਦਿਖਾਇਆ ਗਿਆ, ਜ਼ਿਆਦਾ ਤੋਂ ਜ਼ਿਆਦਾ ਪੰਜਾਬ ਦੀਆਂ ਖਬਰਾਂ ਹੀ ਦੇਖਣ ਨੂੰ ਮਿਲੀਆਂ। ਬਟ ਜਿਹੜੀਆਂ ਹੁਣ ਖਬਰਾਂ ਆ ਰਹੀਆਂ ਉਹਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਜਿਹੜਾ ਪੰਜਾਬ ਦੇ ਨਾਲ, ਜਾਂ ਕਹਿ ਲਓ ਆਪਣੀ ਸਿੱਖ ਕਮਿਊਨਿਟੀ ਦੇ ਨਾਲ ਕਹਿ ਲਓ, ਜਾਂ ਕਹਿ ਲਓ ਕਿ ਭਾਈਚਾਰਾ ਜਿਹੜਾ ਹੈਗਾ, ਭਾਰਤ ਦਾ ਭਾਈਚਾਰਾ ਜਿਹੜਾ ਹੈਗਾ ਇਸ ਟਾਈਮ ਸ਼ੋਅ ਕਰ ਰਿਹਾ ਹੈ ਕਿ ਜਿੰਨੇ ਵੀ ਆਪਣੇ ਕਸਬੇ, ਸੂਬੇ ਜੋ ਵੀ ਹੈਗੇ ਆ, ਉਹ ਸਾਰੇ ਹੀ ਜਿਹੜੇ ਇਸ ਟਾਈਮ ਸੜਕਾਂ ਤੇ ਉਤਰ ਕੇ ਆ ਗਏ ਆ। ਪੰਜਾਬ ਦੇ ਨਾਲ ਸਮਝ ਲਓ ਆ ਗਏ ਆ, ਜਾਂ ਆਪ ਆ ਗਏ ਆ। ਸਾਰੇ ਕਿਸਾਨ ਜਿਹੜੇ ਆ ਹਰਿਆਣਾ ਦੇ ਤੇ ਸਾਰੇ ਜਿਹੜੇ ਉੱਤਰ ਪ੍ਰਦੇਸ਼ ਦੇ, ਹੋਰ ਜਿਹੜੇ ਮਹਾਰਾਸ਼ਟਰ, ਜੋ ਵੀ ਜਿੱਥੋਂ ਤੇ ਵੀ ਦੇਖਣ ਨੂੰ ਮਿਲ ਰਿਹਾ ਕਿ ਉਹ ਵਤੀਰਾਂ ਕੱਢ ਕੇ ਜਿਹੜੇ ਆ ਰਹੇ ਆ ਇਸ ਟਾਈਮ। ਸੋ ਇਹ ਇੱਕ ਪੋਜ਼ਿਟਿਵ ਗੱਲ, ਸ਼ਾਇਦ ਮੈਸੇਜ ਜਿਹੜਾ ਪੰਜਾਬ ਤੋਂ ਹੀ ਗਿਆ ਹੋਵੇ, ਇੱਕ ਪੋਜ਼ਿਟਿਵ ਮੈਸੇਜ ਜਿਹੜਾ ਪੰਜਾਬ ਨੇ ਦਿੱਤਾ ਹੈ ਸਾਰਿਆਂ ਨੂੰ, ਕਿੰਨੇ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਨੇ ਇਸ ਮੋਰਚੇ ਨੂੰ ਜਿਹੜਾ ਹੈਗਾ ਜਾਰੀ ਰੱਖ ਰਹੇ ਆ। ਜਸਵਿੰਦਰ ਉਹਨਾਂ ਨੂੰ ਪੁੱਛਣਾ ਚਾਹੂੰਗੀ, ਭੈਣ ਜੀ ਸਾਡੇ ਨਾਲ ਜੁੜੇ ਆ ਜਸਵਿੰਦਰ ਜੀ। ਭੈਣ ਜੀ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਦੱਸਿਆ ਸੀਗਾ ਕਿ ਤੁਸੀਂ ਵੀ ਫਿਕਰਮੰਦ ਹੈਗੇ ਆ ਬਹੁਤ ਜ਼ਿਆਦਾ ਇਸ ਗੱਲ ਬਾਰੇ, ਤੁਸੀਂ ਕੁਝ ਕਹਿਣਾ ਚਾਹੋਗੇ? ਮੈਂ ਬਹੁਤ ਕੁਝ ਨਹੀਂ ਕਹਿਣਾ ਚਾਹੁੰਦੀ। ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਕਿ ਜਿੱਦਾਂ ਹਾਲਤ ਉੱਥੇ ਹੋ ਰਹੀ ਆ, ਜਿਹੜੇ ਯੰਗਸਟਰਸ ਆ, ਜਿੱਦਾਂ ਹੁਣ ਲੜਾਈ ਜੇ ਸਟਾਰਟ ਕਰ ਦੇਣਗੇ ਫਿਰ ਤਾਂ ਬੜੇ ਸਾਰਿਆਂ ਵਾਸਤੇ ਅੱਛਾ ਨਹੀਂ ਆ। ਤੇ ਆਪਾਂ ਭਾਵੇਂ ਦੂਰ ਵੀ ਬੈਠੇ ਆ, ਆਪਾਂ ਕਿੱਦਾਂ ਉਹਨਾਂ ਨੂੰ ਸਪੋਰਟ ਕਰੀਏ, ਕਿਉਂਕਿ ਆਪਣੀ ਜਿਹੜੀ ਸਿੱਖ ਕੌਮ ਆ ਉਹ ਪੀਸਫੁਲ, lovingly protest करे, जिद्दां बलविंदर भैन जी ने किया, it's a democratic country, so they have a right to protest, and appa kitna pressure, I mean it's a strong word, appa baith ke te kitna unna nu support kar sakiye, kyunki appa dur a but appa chaਹੁੰਦੇ ਆ ਕਿ ਜਿਹੜਾ ਉਹਨਾਂ ਦਾ intention ਆ, it's a very noble intention, and they have a right to protest, they have a right to be listened to, and they have a right to have a response from the democratic government or the politician, whoever they are. The whole world is watching them. So I think we can do something, but I'm not sure what we can do, but having a Zoom and an open, transparent discussion and share different opinions, I think that's the one way of starting. But I just pray every day that they all are safe, because it's noble intention, and we must support them, and that's all I have to say. Thank you. So thank you ਜਸਵਿੰਦਰ ਜੀ। ਸੋ ਉੱਥੇ ਗੱਲ ਆ ਜਾਂਦੀ ਹੈ ਕਿ ਅਸੀਂ ਸਾਰੇ ਪੀਸ, ਲਵ, ਯੂਨਿਟੀ ਫੈਲਾਉਣਾ ਚਾਹੁੰਦੇ ਹਾਂ। ਕੋਈ ਵੀ ਨਹੀਂ ਚਾਹੁੰਦਾ ਕਿ ਕੋਈ ਵਾਇਲੈਂਸ ਹੋਵੇ ਕਿਸੇ ਦੇ ਅਗੇਂਸਟ। ਆਪਣੇ ਹੱਕਾਂ ਦਾ ਜਿਹੜਾ, ਆਪਣੇ ਹੱਕ ਲੈਣ ਲਈ ਜਿਹੜਾ ਉਹਨਾਂ ਨੂੰ, ਕਿਸਾਨਾਂ ਨੂੰ ਇਸ ਟਾਈਮ ਜਿਹੜਾ ਇਹ 90 ਸਾਲ ਦੇ, ਉਸ ਤੋਂ ਵੀ ਜ਼ਿਆਦਾ ਜਿਹੜੇ ਬਜ਼ੁਰਗ ਹੈਗੇ ਆ, ਠੰਡ ਦੇ ਵਿੱਚ ਦਰੀਆਂ ਵਿਛਾ ਕੇ, ਚਾਦਰਾਂ ਵਿਛਾ ਕੇ ਬੈਠੇ ਹੋਏ ਆ। ਬਾਰਿਸ਼ ਦੇ ਵਿੱਚ ਦੇਖਿਆ ਗਿਆ ਕਿ ਉਹ ਬਜ਼ੁਰਗ ਜਿਹੜੇ ਸੀ ਉਹ ਮਤਲਬ ਕਿ ਟਰੱਕਾਂ ਥੱਲੇ ਲੁਕ ਕੇ ਪੂਰੀਆਂ ਰਾਤਾਂ ਉਹਨਾਂ ਨੇ ਕੱਟੀਆਂ ਬਾਰਿਸ਼ ਦੇ ਦਿਨਾਂ ਦੇ ਵਿੱਚ। ਤੇ ਖਾਲਸਾ ਏਡ ਜਿਹੜੇ ਆਪਣੇ ਇੱਥੇ, ਤੁਹਾਨੂੰ ਪਤਾ ਹੈ ਕਿ ਖਾਲਸਾ ਏਡ ਜਿਹੜੇ ਹੈਗੇ ਆ ਉਹ ਕਾਫੀ ਉੱਥੇ ਪੁੱਜੇ ਹੋਏ ਆ, UK ਤੋਂ ਬਹੁਤ ਜ਼ਿਆਦਾ ਸੇਵਾ ਕਰ ਰਹੇ ਆ, ਬਹੁਤ ਜ਼ਿਆਦਾ। ਉਹਨਾਂ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਵੀ
ਸੱਟਾਂ ਲੱਗੀਆਂ ਇਸ ਕੰਮ ਦੇ ਵਿੱਚ। ਸੋ ਪਰ ਉਹ ਕਾਫੀ ਜ਼ਿਆਦਾ ਜਿਹੜੀ ਆਪਣੀ ਹੈਲਪ ਜਿਹੜੀ ਇੱਥੋਂ ਗਈ ਹੋਈ ਹੈ, ਆਪਣੇ ਉਹਨਾਂ ਦਾ ਬੜਾ ਪ੍ਰਾਊਡ ਹੈ ਸਾਨੂੰ ਕਿ ਉਹ ਇਸ ਟਾਈਮ ਉੱਥੇ ਪੁੱਜੇ ਹੋਏ ਆ UK ਦੇ ਵੱਲੋਂ, ਤੇ ਉੱਥੇ ਸੇਵਾ ਕਰ ਰਹੇ ਆ ਸਾਰੇ ਜਿਹੜੇ ਮਰੀਜ਼ ਹੈਗੇ ਆ ਜਾਂ ਜਿਨ੍ਹਾਂ ਦੇ ਸੱਟਾਂ ਲੱਗਦੀਆਂ ਜਾਂ ਕਿੱਦਾਂ। ਸੋ ਮੈਂ ਵਾਪਸ ਅਮਰ ਕੋਲ ਜਾਣਾ ਚਾਹੂੰਗੀ। ਅਮਰ, ਤੁਸੀਂ ਕੁਲਵੀਰ ਦੇ ਨਾਲ ਤੁਸੀਂ ਇੰਟਰੋਡਿਊਸ ਕਰਾਓਗੇ ਤੇ ਕੀ ਕਹਿਣਾ ਚਾਹੋਗੇ ਕੁਲਵੀਰ? Hanji, welcome Corbett. So you're the National Partnership Manager in Education and Director of Sisters Sanctuary Wellbeing Services and Natural Therapies. So welcome. What do you think about the Kisan and how do you feel? So feel free to mix Punjabi and English. Thank you. Yeah, ਸਤਿ ਸ਼੍ਰੀ ਅਕਾਲ ਸਾਰੇ। ਮੈਂ ਤੁਹਾਨੂੰ ਪਹਿਲਾਂ ਦੱਸਣਾ ਸੀਗਾ ਵੀ ਮੈਨੂੰ ਮਾਫ ਕਰਿਓ ਜੀ, ਮੇਰੀ ਪੰਜਾਬੀ 'ਚ ਕੋਈ ਗਲਤੀ ਹੋ ਗਈ। ਮੈਂ ਟਰਾਈ ਕਰੂੰਗੀ, ਮੈਂ ਬੋਲ ਸਕਦੀ, ਪਰ ਜਦੋਂ ਏਦਾਂ ਬੋਲਦੀ ਫਿਰ ਮੈਂ ਥੋੜੀ ਜਿਹੀ ਮੈਂ ਵੀ ਨਰਵਸ ਹੋ ਜਾਂਦੀ ਸੀ। ਮੈਨੂੰ ਮਾਫ ਕਰਿਓ ਜੀ, ਗਲਤੀ ਹੋ ਗਈ। English is okay. ਮੈਨੂੰ ਏਦਾਂ ਆ, okay, I'll do both. So yeah, ਮੈਨੂੰ ਏਦਾਂ ਆ ਜਿੱਦਾਂ ਮੈਂ ਜੰਮੀ ਪਲੀ ਇੰਗਲੈਂਡ ਦੀ ਆ, ਹਨਾ, ਪਰ ਹੈਗੇ ਸਾਰੇ ਮੇਰੀ ਫੈਮਿਲੀ ਪੰਜਾਬ ਦੇ। ਤੇ ਮੈਨੂੰ ਆਹ ਪ੍ਰੋਟੈਸਟ ਬਹੁਤ ਲਾਈਕ ਅਪਸੈਟ ਕਰਦੀ ਆ, ਬਿਕਾਜ਼ ਅਸੀਂ ਇੰਗਲੈਂਡ ਦੇ ਵਿੱਚ, ਵੈਸਟਰਨ ਵਰਲਡ ਦੇ ਵਿੱਚ ਮਨਾਉਂਦੇ ਆ ਆਪਣਾ ਕਲਚਰ। ਅਸੀਂ ਮਨਾਉਂਦੇ ਖਾਣਾ, ਅਸੀਂ ਮਨਾਉਂਦੇ ਜੀ ਕੱਪੜੇ ਪਾਉਣੇ, ਅਸੀਂ ਮਨਾਉਂਦੇ ਨੱਚਣਾ, ਸਾਰਾ ਕੁਛ। ਪਰ ਅਸੀਂ ਕਿੱਦਾਂ ਸਪੋਰਟ ਕਰ ਸਕਦੇ ਸਾਡੇ ਆਪਣਿਆਂ ਨੂੰ, ਸਾਡੇ ਬਾਬਿਆਂ ਨੂੰ, ਤਾਇਆਂ ਨੂੰ, ਚਾਚਿਆਂ ਨੂੰ, ਭਰਾਵਾਂ ਨੂੰ? ਐਂਡ you know, there's so many different parts of this. ਪਹਿਲਾਂ legally ਤੇ ਸਾਡੇ ਬਰਵਿੰਦਰ ਆਂਟੀ ਜੀ ਕਹਿੰਦੇ ਸੀਗੇ ਜਿੱਦਾਂ legally ਇਹ democracy ਆ। The government are not responding like it's a democracy. So what is our option? Hana? But obviously there's farmers unions and stuff. ਫਿਰ ਮੇਰੀ ਦੂਜੀ ਗੱਲ ਆ ਵੀ ਇਹ ਰਿਸਪੌਂਸ ਕਿੱਦਾਂ ਕਰਦੇ? ਡੈਮੋਕ੍ਰੈਟਿਕ ਰਿਸਪੌਂਸ ਨਹੀਂ ਹੈਗਾ। ਤੁਸੀਂ ਆਂਟੀ ਜੀ ਸਹੀ ਸੀ ਜੇ ਇਹ ਹੈਗਾ ਆਟੋਕ੍ਰੈਟਿਕ ਰਿਸਪੌਂਸ, ਤੁਸੀਂ ਅਸੀਂ ਜਿੱਦਾਂ ਕਹਿੰਦੇ ਤੁਸੀਂ ਏਦਾਂ ਕਰਨਾ, ਹਨਾ? ਇਹ ਗੱਲ ਨਹੀਂ ਸਹੀ ਹੈਗੀ, ਪਰ ਇਹ ਗੱਲ ਹੈਗੀ ਪੋਲੀਟਿਕਲੀ। ਤਾਂ ਇਹਦਾ ਸੋਲੂਸ਼ਨ ਮੇਰੇ ਦਿਲ 'ਚ ਹੈਗਾ ਪੋਲੀਟਿਕਲੀ, ਬਿਕਾਜ਼ to fight politics you have to play politics, you know, and in a way, or be more strategic. And ਫਿਰ ਮੇਰੀ ਤੀਜੀ ਗੱਲ ਏਦਾਂ ਆ, ਜਿਹੜਾ ਅਸੀਂ ਕਿੱਦਾਂ ਸਪੋਰਟ ਕਰ ਸਕਦੇ ਹਾਂ ਵੀ ਜੇ ਅਸੀਂ ਏਦਾਂ ਮਨਾਉਂਦੇ ਹਾਂ। ਜੇ ਮੈਂ ਬਹੁਤ ਪ੍ਰਾਊਡ ਹੈਗੀ, ਅਸੀਂ ਹੈਗੇ ਜੰਮੇ ਪਲੇ ਇੰਗਲੈਂਡ ਦੇ, ਪਰ ਯੂ نو ਮੇਰੇ ਤਾਏ ਚਾਚੇ ਵੀ ਸਾਰੇ ਖੇਤਾਂ ਦੇ ਆ। ਤਾਂ ਫਿਰ ਜਿੱਦਾਂ ਅਸੀਂ ਕੀ ਕਰ ਸਕਦੇ ਹਾਂ, ਹਨਾ? ਅਸੀਂ ਟੈਲੀ 'ਚ ਤਾਂ ਦੇਖਦੇ ਹਾਂ, ਪਰ ਅਸੀਂ ਕੀ ਕਰ ਸਕਦੇ? ਸੋ ਫਿਰ ਉਹਨਾਂ ਨਾਲ ਗੱਲਾਂ ਕਰਨੀਆਂ ਇੰਪੋਰਟੈਂਟ ਆ ਬਹੁਤ। ਮੇਰਾ ਖਿਆਲ ਉਹਨਾਂ ਦਾ ਸੁਣਨਾ। ਮੈਂ ਦੇਖਦੀ ਸੀ ਕੋਈ ਟੈਲੀ ਪ੍ਰੋਗਰਾਮ ਆਇਆ ਸੀ ਤਾਂ ਅੰਕਲ ਜੀ ਕੋਈ ਕਹਿੰਦੇ ਸੀਗੇ ਵੀ ਸਾਰੇ ਤਾਂ ਪੰਜਾਬ ਤੋਂ ਚਲੇ ਗਏ ਬਾਹਰ, ਸਾਡੇ ਕੋਲ ਨੀਲੇ ਰਹਿ ਗਿਆ ਵੀ ਲੜਨੇ ਨੇ ਵੀ ਨਹੀਂ, ਪਰ ਸਪੋਰਟ ਕਰਨੇ ਨੂੰ, ਹਨਾ? ਪਿਆਰ ਕਰਨੇ ਨੂੰ, ਸਪੋਰਟ ਕਰਨੇ ਨੂੰ। ਤਾਂ ਹੁਣ ਅਸੀਂ ਪੁੱਛਦੇ ਅੱਛਾ ਜੀ ਅੰਕਲ ਜੀ ਕੀ ਕਰੀਏ? ਫਿਰ ਮੇਰੇ ਕੋਲ ਇਹ 3 ਚੀਜ਼ਾਂ ਆ। ਮੇਰਾ ਖਿਆਲ ਸਾਰਿਆਂ ਦੇ ਵਿਊਜ਼ ਇੰਪੋਰਟੈਂਟ ਹੈਗੀਆਂ, ਪਰ ਡਿਫਰੈਂਟ ਸੈਕਸ਼ਨਸ ਆ। There's political sections, there's support sections, there's the response and legal responses if needed, like and also this isn't just a Punjab issue. ਇਹ ਚੀਜ਼ ਦੁਨੀਆ 'ਚ ਸਾਰੇ ਕਿਤੇ ਹੁੰਦੀ ਸਾਰੇ ਆ। ਪਾਸੇ ਤੁਸੀਂ ਵੇਲਸ ਨੂੰ ਦੇਖੋ, ਹਨਾ? ਤੁਸੀਂ ਹਾਲੈਂਡ ਨੂੰ ਦੇਖੋ, ਤੁਸੀਂ ਫਰਾਂਸ ਨੂੰ ਦੇਖੋ, ਜਰਮਨੀ ਨੂੰ ਦੇਖੋ। ਸਾਡੀ ਦੁਨੀਆ 'ਚ ਇਹ ਗੱਲ ਜ਼ਿਆਦਾ ਵੱਡੀ ਆ, ਪਰ ਅਸੀਂ ਆਪਣੇ ਆਪ 'ਚ ਅਸੀਂ ਬਹੁਤ ਸਟਰੋਂਗ ਕਲਚਰ ਦੇ ਆ। ਸਾਡਾ ਕਲਚਰ, ਸਾਡੇ ਬਿਲੀਫ, ਸਾਡੇ ਮੋਰਲ, ਸਾਡੇ ਵੈਲਿਊਜ਼, ਜਿੱਦਾਂ ਜਸਵਿੰਦਰ ਆਂਟੀ ਜੀ ਵੀ ਕਹਿੰਦੇ ਸੀ ਕਿ ਪਿਆਰ ਨਾਲ ਅਸੀਂ ਕਿੱਦਾਂ ਰਹਿੰਦੇ ਹਾਂ, ਪਰ ਅਸੀਂ ਹੈਗੇ ਸਟਰੋਂਗ ਕਲਚਰ। ਵੀ ਅਸੀਂ ਬਹੁਤ ਲੱਕੀ ਹਾਂ ਵੀ ਸਾਡੇ ਕੋਲ ਸਾਡੇ ਕਲਚਰ 'ਚ ਇੰਨੀਆਂ ਚੀਜ਼ਾਂ ਹੈਗੀਆਂ, ਇੰਨੀ ਹਿਸਟਰੀ ਹੈਗੀ, ਇੰਨੇ ਯੂ نو ਫਾਈਟ, ਸਟਰੈਂਥ, ਰੈਜ਼ੀਲੀਐਂਸ। ਪਰ ਹੁਣ ਮੇਰਾ ਖਿਆਲ ਇਹ ਮੀਟਿੰਗ ਬਹੁਤ ਇੰਪੋਰਟੈਂਟ ਹੈ, ਕਿਉਂਕਿ ਅਸੀਂ ਸਾਰੇ ਇਕੱਠੇ ਹੋ ਕੇ ਕਹਿ ਸਕਦੇ ਅੱਛਾ ਅਸੀਂ ਸਾਰੇ ਏਦਾਂ ਸੋਚਦੇ ਹਾਂ, ਇਹ ਹੈਗਾ ਸਾਡਾ ਪਲਾਨ। ਇਹ ਨਾ ਹੈਗਾ ਪੋਲੀਟੀਕਲ, ਇਹ ਪਿਆਰ ਨਾਲ ਪਲਾਨ ਅਸੀਂ ਡਿਲੀਵਰ ਕਰਨਾ ਆ। ਸਾਡੀ ਹੈਗੀ ਸਪਿਰਿਚੁਅਲ motive, you know, we want to raise the frequency and the energy of and support the protesters. So ਅਸੀਂ ਕਿੱਦਾਂ ਕਰ ਸਕਦੇ ਹਾਂ? ਇਹ ਮੇਰੇ ਦਿਲ 'ਚ। ਵੈਰੀ ਨਾਈਸ। ਹਾਂ ਕੁਲਵੀਰ, ਵੈਰੀ ਨਾਈਸ। ਅਮਰ, ਤੁਸੀਂ ਕੀ ਸੋਚਦੇ ਆ ਇਹਦੇ ਬਾਰੇ? Anji, I think very similar to you, Gulveed. I think obviously, you ਸੋ know, ਅਮਰ ਨੂੰ ਪਹਿਲਾਂ ਮੈਂ ਤੁਹਾਨੂੰ ਇੰਟਰੋਡਿਊਸ ਕਰਾ ਦਵਾਂ। ਸਾਈਕੋਥੈਰੇਪਿਸਟ ਹੈਗੇ ਆ, ਸੋਸ਼ਲ ਐਕਟਿਵਿਸਟ ਹੈਗੇ ਆ, ਬਹੁਤ ਕੰਮ ਕੀਤੇ ਆ ਅਮਰ ਨੇ ਬੱਚਿਆਂ ਲਈ, ਬੱਚਿਆਂ ਦੇ ਆਈ ਮੀਨ ਯੂਥ ਲਈ, ਬੱਚਿਆਂ ਲਈ ਅੱਗੇ ਹੋ ਕੇ। ਜਿਹੜੀ ਬਹੁਤ ਪਿਆਰੀ ਬੱਚੀ ਹੈ ਤੇ ਬਹੁਤ ਜ਼ਿਆਦਾ ਇਹਨੇ ਕੰਮ ਕੀਤੇ ਐਜੂਕੇਸ਼ਨ ਵਾਸਤੇ ਵੀ, ਤੇ ਕਾਫੀ ਜ਼ਿਆਦਾ ਮਤਲਬ ਕਿ ਇਹਦਾ ਮੈਂ ਉਹੀ ਗੱਲ ਆ ਜਾਂਦੀ ਕਿ ਵਰਡਸ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨਾ ਜ਼ਿਆਦਾ ਇਹ ਆਪਣੀ ਕਮਿਊਨਿਟੀ ਨੂੰ ਸਪੋਰਟ ਕਰ ਰਹੀ ਹੈ ਇਸ ਟਾਈਮ। ਸੋ ਮੈਂ ਚਾਹੂੰਗੀ ਕਿ ਅਮਰ ਥੋੜਾ ਜਿਹਾ ਤੁਸੀਂ ਵੀ ਦੱਸੋ ਕਿ ਤੁਸੀਂ ਕੀ ਸੋਚਦੇ ਆ ਇਹਦੇ ਬਾਰੇ? Anji, thank you very much for that introduction. I think deeply, ਹਨਾ, ਜਿੱਦਾਂ ਹੁਣ ਮੈਂ ਜਦੋਂ ਲੈ ਕੇ ਜਾਂਦੀ ਆ ਬੱਚਿਆਂ ਨੂੰ ਇੱਥੋਂ ਇੰਗਲੈਂਡ ਤੋਂ, ਕਈ ਤਾਂ ਬ੍ਰਿਟਿਸ਼ ਬੱਚੇ ਹੁੰਦੇ ਆ, ਕਈ ਆਪਣੇ you know Indian cultural children, ਜਦੋਂ ਹੁਣ ਆਪਾਂ adults ਨੂੰ ਵੀ ਮੈਂ ਲੈ ਕੇ ਜਾਂਦੀ ਆ, I think I have to really highlight the importance of
ਸਾਡਾ ਜਿਹੜਾ connection ਹੈਗਾ ਹੈ ਇੰਡੀਆ ਦੇ ਨਾਲ, not just because I'm a Sikh British Punjabi, but I think nationally ਆਪਾਂ ਦੇਖੀਏ, like Alveer said, India is everywhere. It's in our culture. It's all around us in Britain. ਹਨਾ? ਤੇ ਜਦੋਂ ਆਪਾਂ internationally ਜਿੱਥੇ ਵੀ ਚਲ ਜਾਈਏ, ਆਪਾਂ ਅਫਰੀਕਾ ਚਲ ਜਾਈਏ, America ਚਲ ਜਾਈਏ, there is Punjabis everywhere. So I think the connection to the farmers is not just because we're Sikh or we're Indians, we're Punjabi. It's actually bigger. It goes, it's more deeper ingrained than that. I think the importance is the justice, inequality, and social responsibility that we are teaching ourselves. This is what's happening, right? So ਮੇਰਾ ਖਿਆਲ ਆ ਜਿਹੜਾ ਆਪਾਂ ਜਿੱਦਾਂ emphasize ਕਰੀਏ, ਜਿਹੜਾ ਹੁਣ ਇੰਨਾ ਦੁਖੀ ਹੋ ਕੇ ਲੋਕੀ ਜਾਂਦੇ ਆ protest ਕਰਨਾ, ਇਹ ਕੋਈ easy ਕੰਮ ਤਾਂ ਹੈ ਨਹੀਂ। ਜਿੱਦਾਂ ਆਪਾਂ ਹੁਣ ਡਾਕਟਰ ਸਾਹਿਬ, ਤੁਸੀਂ ਪ੍ਰੋਫੈਸਰ ਨੇ ਜੀ, ਤੁਸੀਂ ਕਿਹਾ ਸੀ, if you think about it, ਇੰਨਾ time, ਇੰਨੀ energy, ਇੰਨੀ history ਇਹਨਾਂ ਗੱਲਾਂ ਤੇ already ਹੋ ਚੁੱਕੀ ਆ। We are playing patterns again, ਹਨਾ? There's a big repetition of what we're doing. ਆ ਪਹਿਲੀ ਵਾਰੀ ਤਾਂ ਹੈ ਨਹੀਂ ਇਹ ਗੱਲ ਹੋਈ ਨੂੰ, 2 ਸਾਲ ਪਹਿਲਾਂ ਵੀ ਹੋਇਆ ਸੀ, ਹੁਣ ਫੇਰ ਹੋ ਗਿਆ ਆ। ਪਰ ਹੁਣ ਜਿਹੜੇ ਅੱਜ ਕੱਲ ਦੇ ਜਿਹੜਾ ਹੁਣ ਫੋਰ ਐਗਜ਼ਾਮਪਲ ਆਪਾਂ ਸਪੋਰਟ ਕਰਦੇ ਹਾਂ ਆਪਣੀ ਕਮਿਊਨਿਟੀ ਨੂੰ, ਜਿੱਦਾਂ ਵੀ ਆਪਾਂ ਹੁਣ ਅੱਜ ਵੀ ਗੱਲ ਕਰਦੇ ਹਾਂ, we're trying to establish a sustainable agricultural initiative, ਕੋਈ ਇਨੀਸ਼ੀਏਟਿਵ ਹੋਵੇ ਜਿਹੜਾ ਸਸਟੇਨ ਕਰੇ ਲੌਂਗ ਟਰਮ ਲਈ। ਪਰ ਆਪਾਂ ਲਈ ਜਿੱਦਾਂ ਹੁਣ ਕੁਲਵੀਰ ਵੀ ਕਹਿੰਦੀ ਹੈ, holistically, ਜੇ ਆਪਾਂ spiritually, socially ਦੇਖੀਏ, emotional impact farmers ਤੇ ਉਹਨਾਂ ਦੀ families ਤੇ, ਜਿਹੜੇ ਹੁਣ normal layman ਜਿਹੜਾ ਨਹੀਂ ਹੈਗਾ connected to a farmer, ਉਹ ਵੀ upset ਹੁੰਦਾ ਹੀ ਆ। ਹੁਣ ਦਿੱਲੀ ਤੇ ਆਪਾਂ riots ਦੇਖਦੇ ਆ, ਇੰਨੇ awful acts that we're seeing. It's just not fair, ਹਨਾ? ਤੇ ਬਹੁਤ distressing ਆ। ਤੇ ਮੇਰੇ ਖਿਆਲ ਇਹ impact ਜਿਹੜਾ ਹੁਣ ਬੰਦਿਆਂ ਦੇ ਦਿਮਾਗਾਂ 'ਚ ਵੀ ਪੈਂਦਾ। ਹੁਣ ਆਪਾਂ ਇੱਥੇ ਆ, ਸਾਡੀਆਂ ਫੈਮਲੀਆਂ ਇੰਡੀਆ 'ਚ ਆ, ਸਾਨੂੰ ਇਹ ਵੀ ਪਰੇਸ਼ਾਨੀ ਵੀ ਹੁੰਦੀ ਆ ਕਿ look what's happening, ਹਨਾ? ਤੇ ਕੰਟਰੋਲ ਕੋਈ ਕਿਸੇ ਨੂੰ ਕੁਛ ਹੈ ਨਹੀਂ। It's a government thing, like we said, we've got to play politics, to be there really. And I think raising awareness is what we're doing here. So thank you. It's raising awareness. Yeah, that's the reason we have this meeting, because international students ਜਿਹੜੇ ਆਏ ਆ ਕੱਲ ਥੋੜਾ ਜਿਹਾ ਉਹਨਾਂ ਦੇ ਨਾਲ ਗੱਲ ਕਰਨ ਤੋਂ, ਕਿ ਉਹ ਹਰਿਆਣੇ ਤੋਂ ਵੀ ਆਏ ਆ ਬੱਚੇ, ਤੇ ਦੂਸਰੇ ਪੰਜਾਬ ਦੇ ਵੀ ਆ, ਹੋਰ ਵੀ ਕੰਟਰੀਜ਼ ਦੇ, ਪਰ ਸਾਰੇ ਬੱਚਿਆਂ ਦੀ ਸੋਚ ਇੱਕੋ ਹੀ ਹੈ ਇਸ ਟਾਈਮ, ਕਿ ਉਹ ਕਾਫੀ ਪਰੇਸ਼ਾਨ ਹੈ, ਕਿਉਂਕਿ ਦੇਖੋ ਇੱਥੇ ਪੜ੍ਹਾਈਆਂ ਕਰਨ ਆਏ ਆ ਬੱਚੇ, ਤੇ ਉਹ ਜਦੋਂ ਦੇਖਦੇ ਆ ਕਿ ਪਿੱਛੇ ਪਤਾ ਨਹੀਂ ਕੀ ਹੋ ਰਿਹਾ, ਨਾ ਤਾਂ ਉਹ ਜਾ ਸਕਦੇ ਇੰਨੇ ਪੈਸੇ ਲਾ ਕੇ ਭੱਜ ਕੇ ਪਿੱਛੇ ਆਪਣੇ ਪੇਰੈਂਟਸ ਨੂੰ ਸਪੋਰਟ ਕਰਨ ਲਈ, ਜਾਂ ਜੇ ਕੁਛ ਹੁੰਦਾ ਆ ਤਾਂ ਉਹਨਾਂ ਨੂੰ, ਹੈ ਨਾ? ਸੋ ਦੇ ਆਰ ਵੈਰੀ ਅਪਸੈਟ। ਉਹੀ ਹੈ ਕਿ ਮਾਨਸਿਕ ਸਥਿਤੀ ਜਿਹੜੀ ਉਹਨਾਂ ਦੀ ਮਾਨਸਿਕ ਸਿਹਤ ਜਿਹੜੀ ਹੈ ਉਹ ਵੀ ਸਫਰ ਕਰ ਰਹੀ ਹੈ। ਤੇ ਜਿਹੜੇ ਸਾਡੇ ਯੂਥ ਸੀ ਜਿਨ੍ਹਾਂ ਨੇ ਹੁਣ ਹੋਲੇ ਮਿਲਣ ਤੇ ਜਾਣਾ ਆ, ਜਾਂ ਹੋਰ ਸਾਰੇ ਨਾ, ਉਹਨਾਂ ਨੂੰ ਬਹੁਤ ਸ਼ੌਕ ਹੁੰਦਾ ਹਰ ਵਾਰੀ ਜਾਣ ਦਾ ਉੱਥੇ। ਸੋ ਉਹ ਵੀ ਬੜਾ ਮਤਲਬ ਕਿ ਅਪਸੈਟ ਹੋਏ ਆ ਇਸ ਟਾਈਮ ਕਿ ਇਹ ਕੀ ਚੀਜ਼ਾਂ ਹੋ ਰਹੀਆਂ ਹੈਗੀਆਂ, ਹੈ ਨਾ? ਤਾਂ ਅਮਰ, ਆਪਣੇ ਕੋਲ ਇੱਕ ਸੈਲੇਬ੍ਰਿਟੀ ਵੀ ਮੈਨੂੰ ਲੱਗਦਾ ਆਏ ਹੋਏ ਆ ਜਰਾ ਦੇ। ਹਾਂਜੀ, ਸਾਡੇ we're very lucky today, very, very fortunate. Is he there though? Are you there, Pavel? Yes, ma'am. Yes. Thank you for supporting us. Yes, supporting us. So still welcome to Still Bangles. He's in Paris, I think, but he's here to support. Yeah, I'm currently in Paris, just working at the moment, but yeah. Okay, Amar, you want to ask? Yeah, so my take on it. ਜਿੱਦਾਂ ਮੇਰਾ ਦਿਮਾਗ 'ਚ ਹੈਗਾ ਆ, ਪੋਜ਼ਿਟਿਵ ਵੀ ਹੈਗਾ ਤੇ ਨੈਗੇਟਿਵ ਵੀ ਹੈਗਾ ਇੱਕ ਚੀਜ਼ ਜਿਹੜੀ ਹੋ ਰਹੀ ਹੈ ਪੰਜਾਬ ਦੇ ਵਿੱਚ। ਹੁਣ ਜਿੱਦਾਂ ਇਹ ਗੱਲ ਵੀ ਸਮਝਣੀ ਚਾਹੀਦੀ ਆ, ਜਿਹੜਾ ਸਿਸਟਮ ਫਾਰਮਿੰਗ ਦਾ ਉਹ ਪੁਰਾਣਾ ਆ, ਇੱਕ ਫੈਕਟ ਵੀ ਹੁੰਦਾ ਆ। ਜਿੱਦਾਂ ਤੁਸੀਂ ਬਾਏ ਐਂਡ ਸੈਲ ਕਰਦੇ ਆ, ਹੁਣ ਵੈਸਟਰਨ ਕੰਟਰੀਜ਼ ਦੇ ਵਿੱਚ ਪ੍ਰਾਈਸ ਹੁੰਦਾ ਆ, ਅਸੀਂ ਵੇਚਦੇ ਆ, ਉਹ ਪ੍ਰਾਈਸ ਉਹ ਫਾਰਮਰ ਨੂੰ ਮਿਲਦੇ ਆ, ਹਨਾ? ਹੁਣ ਜਿਹੜਾ ਇੰਡੀਆ ਦੇ ਵਿੱਚ ਸਟਾਈਲ ਸੀਗਾ, ਉਹ ਆਪਣਾ ਇੰਡੀਵਿਜੂਅਲ ਫਾਰਮਿੰਗ ਲੈਂਡ ਕੰਪਨੀਜ਼ ਆਪਣੇ ਇੰਡੀਵਿਜੂਅਲ ਪ੍ਰਾਈਸ ਲਾ ਲੈਂਦੇ। ਕੁਆਲਿਟੀ ਚੈੱਕ ਨਹੀਂ ਪਤਾ ਕਿਹਦੇ ਟਮਾਟਰ ਵਧੀਆ ਆ, ਕਿਹਦੇ ਐਪਲ ਵਧੀਆ ਆ, ਕਿਸੇ ਨੂੰ ਕੁਛ ਪਤਾ ਨਹੀਂ, ਬਸ ਆਪਣੀ ਓਨ ਪ੍ਰਾਈਸ। ਇਹ ਥੋੜਾ ਦੇਸੀ, ਇਹ ਪੁਰਾਣਾ ਸਟਾਈਲ, ਇਹ ਵੀ ਕਹਿਣਾ ਚਾਹੀਦਾ। ਤੇ ਜਿਹੜਾ ਸਾਡਾ ਸਟਾਈਲ ਹੈ, ਕੁਆਲਿਟੀ ਕੰਟਰੋਲ ਨਹੀਂ ਹੈਗਾ, ਤੇ ਇਹਦਾ ਪੁਰਾਣਾ ਵੀ ਸਟਾਈਲ ਆ। ਸੋ ਜਿਹੜੀ ਚੀਜ਼ ਉਹ ਇੰਟਰੋਡਿਊਸ ਕਰਨਾ ਚਾਹੁੰਦੇ ਆ, ਉਹ ਚੰਗੀ ਚੀਜ਼ ਆ, ਪਰ ਉਹ ਗਵਰਨਮੈਂਟ ਤੋਂ ਕੰਟਰੋਲ ਨਹੀਂ ਹੋਣਾ ਚਾਹੀਦਾ। ਅਸੀਂ ਪ੍ਰਾਈਵੇਟ ਕੰਪਨੀ ਜਾਂ ਪ੍ਰਾਈਵੇਟ ਇਲੈਕਟਰੀਜ਼ ਲੈ ਕੇ, ਜਿਹੜੇ ਬੰਦੇ ਆ, ਜਿਹੜੇ ਡਿਸਟ੍ਰਿਕਟ ਤੋਂ ਇੱਕ ਬੰਦਾ ਉੱਥੋਂ ਲੈ ਲਿਆ, ਉਸ ਪਿੰਡਾਂ ਤੋਂ, ਇਸ ਪਿੰਡਾਂ ਤੋਂ, ਜਿਹਦਾ ਕਮਿਊਨਿਟੀ ਬਣਾ ਕੇ ਫਾਰਮਰ ਦੀ ਸਾਰਾ ਬੈਠ ਕੇ ਸਿਸਟਮ ਬਣਾਓ, ਤੇ ਫਿਰ ਉਹ ਗਵਰਨਮੈਂਟ ਨੂੰ ਉਹ ਪਹੁੰਚਾਓ ਗਵਰਨਮੈਂਟ ਨੂੰ। ਜਿਹੜੀ ਹੁਣ ਗਵਰਨਮੈਂਟ ਹੈਗੀ ਆ, ਉਹ ਕੀ ਕਰਨਾ ਚਾਹੁੰਦੇ ਆ, ਉਹ ਹੁੰਦਾ ਮੈਸ ਬਿਜ਼ਨਸ ਕਰਨਾ ਚਾਹੁੰਦੇ। ਇੱਕ ਕੰਪਨੀ ਹੋ ਗਈ, ਉਹਨਾਂ ਨੇ ਸਾਰਾ ਕੰਟਰੋਲ ਕਰਨਾ, ਸਾਰੇ ਪ੍ਰਾਈਸ ਦੇਤਾ। ਪਰ ਜਿਹੜੀ ਅਸੀਂ ਗੱਲ ਤੇ ਲੜ ਰਹੇ ਆ, ਉਹ ਜਿਹੜੀ ਮੈਂ ਪਹਿਲਾਂ ਕਹੀ ਸੀ, ਜਿੱਦਾਂ ਹੁਣ ਪਰਸਨਲ ਪ੍ਰਾਈਸਿਸ ਹੋ ਗਏ, ਜਿੱਦਾਂ ਏਦਾਂ ਹੋ ਗਏ। ਪਰ
I think what we should focus on is, instead of protesting, because we've been protesting for a long time, is actually having a community of farmers, educated people from that background, create their own system, their own numbers, and then present that to the government. And secondly, the reason why I'm on the call and why I'm here is because I have a voice within the Asian community in England, and it's important that I keep the new youth who are deterred away from Punjabi culture. As you might know, a lot of people just are not interested in it because of the fact that they live in a Western country or whatever. And it's just for me to raise awareness that who we are and where we're from, and we should support that. And maybe there's people in that generation that come up that are more clever than me, that can come up with better solutions in a Western angle. That's why we're here. That's why we've got an education. And that's why we should be focusing on excelling. But the rioting and the protesting is good, but obviously clearly we need another solution, is what I'm saying. So can I just say, I agree with you, Bahul. Like, actually, that's a really good point. And I know we're not looking at alternatives, but that's such a good point. Like, we have got the youth now, like, we're first generation, but the second and third generation, they're not as connected to Punjab and a bend and stuff as probably what we are. But they are, in a way, we've got a way in, because they love the music. Look at the TikToks. Look at the Bhangra dance. Like, where do the best technology experts come from? The IT experts, India. And we have got so much talent that if we were to look at a different business model, I know it's not the thing, but I get what you're saying. If you get a different business model and we have the skills in our culture to do that, that is a really good solution. I like it. But you're right. How much more can they keep protesting? How much more? protest What can we do karke to ki get karna out? aur kitna dukh hona, violence honi hai, ਜਿਹੜੀ current government ਇੰਡੀਆ ਦੇ ਵਿੱਚ ਹੈਗੀ ਆ, ਉਹ ਥੋੜੀ biased government ਹੈਗੀ ਆ, ਸ਼ਾਇਦ ਅਸੀਂ ਕਹਿ ਸਕਦੇ ਆ, ਪੰਜਾਬ ਨੂੰ, ਪੰਜਾਬ ਦੇ state ਨੂੰ. So ਇਹ problem England ਤੋਂ sort ਹੋ ਸਕਦੀ ਆ. You know, we got laws and rights in England, who is the most powerful governing body in the world is Great Britain. So maybe doing something from here is most probably going to be my solution. But that's all I have to say. So thank you for having me. Yeah, thank you so much. I mean, ਭਾਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ, ਇਹ ਜਿਹੜਾ MSP ਹੋ ਸਕਦਾ ਸਾਡੇ ਕਿਤੇ ਜਿਹੜੇ ਜਾਣਨ ਵਾਲੇ ਆ, ਜਿੱਦਾਂ ਤੁਸੀਂ ਦੱਸੋਗੇ ਕੁਝ ਡਿਟੇਲ ਦੇ ਵਿੱਚ ਵੀ ਕੀ ਐਕਚੁਅਲੀ ਜਿੱਦਾਂ ਗੱਲ ਹੋ ਕੀ ਰਹੀ ਹੈ, ਇਹ ਹੁਣ ਜਿਹੜੇ ਪ੍ਰੋਟੈਸਟ ਹੋ ਰਹੇ ਆ? ਵੋਲਿਊਮ ਨਹੀਂ ਹੈਗੀ, ਆਵਾਜ਼ ਨਹੀਂ ਹੈਗੀ। ਅਮਰ, ਵੌਇਸ ਵੋਲਿਊਮ? ਜੀ ਹਾਂਜੀ। ਨਹੀਂ ਅੰਕਲ ਜੀ, ਤੁਸੀਂ ਆਪਣਾ ਮਾਈਕ ਮਿਊਟ ਕੀਤਾ ਹੋਇਆ। ਯੈਸ, ਕਰ ਲਿਆ, ਅਨਮਿਊਟ ਕਰ ਲਿਆ। MSP, I think, as we know, everybody, that it has got a long history. There was a commission formed in 1968 or 69, Swaminathan Commission of Agricultural Prices. So they suggested a very good formula for MSP. And the farmers at that time, all the unions of farmers at that time supported that formula, that the MSP should be the 50% enhanced of the cost of agriculture per acre. And that was rejected outright by the then government and the subsequent governments. The reason, they know better, because they are the economy of the India and the governments of India are more inclined towards the business person, towards the industrialists. Farmers being more or less uneducated at that time, but nowadays there is a lot of change. The leaders of the farmers nowadays are very well educated, and they know all the intricacies of the economy involved in the agriculture. So MSP ਜੋ ਹੈ ਇਹ ਦੇਣੀ ਬਹੁਤ ਜ਼ਰੂਰੀ ਹੈ। ਹੁਣ ਸਰਕਾਰ ਕਿਉਂ ਨਹੀਂ MSP ਦਿੰਦੀ? ਇਹਦੇ ਵਿੱਚ ਇੱਕੋ ਹੀ ਇੱਕ ਰੀਜ਼ਨ ਜਿਹੜਾ ਦਿਖਦਾ ਹੈਗਾ ਕਿ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਜਿਹੜੀ ਹੈ ਇੱਕ ਬਣੀ ਹੋਈ ਹੈ। ਉਹ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਜਿੰਨੀਆਂ ਵੀ ਐਕਸਪੋਰਟਸ ਹੈਗੀਆਂ ਫੂਡ ਗ੍ਰੇਨਸ ਦੀਆਂ, ਉਹਨਾਂ ਨੂੰ ਕੰਟਰੋਲ ਕਰਦੀ ਹੈ। ਜੇ MSP ਇੰਡੀਆ ਦੇ ਵਿੱਚ ਹੋ, ਐਂਡ ਇੰਡੀਆ ਇਜ਼ ਅ ਮੈਂਬਰ ਆਫ ਦੈਟ ਵਰਲਡ ਟ੍ਰੇਡ ਆਰਗੇਨਾਈਜੇਸ਼ਨ. The Indian government, any Indian government, not this, or maybe Congress, maybe anybody, until they are member of that World Trade Organization, they will have to obey the guidelines of that organization. And that WTO says that there cannot be any MSP on the food production.
Because it affects the international trade. Ultimately, the countries which are importing the food grains, they are affected by the MSP. So the remedy, the government should be such in India, that should take a daring step. Any government, maybe this government or future or past government, should have a daring step to come out of the WTO. There is no compulsion to be the member of the WTO. If the WTO is not safeguarding the interests of our farmers, the interests of our people, what's the use of being a member of that? Either they should put up their case in the WTO so strongly that they can do the MSP independently. If that is not there, then they should come out of the WTO. So I think government ਦੀ ਸਭ ਤੋਂ ਵੱਡੀ ਮਜਬੂਰੀ ਇਹੀ ਹੈ ਕਿ ਉਹ WTO ਦੇ ਚੱਕਰ ਜੇ ਉੱਥੋਂ ਬਾਹਰ ਆਉਂਦੇ ਆ ਤਾਂ ਫਿਰ ਇਹਨਾਂ ਦੀ ਦੂਸਰੀ ਟ੍ਰੇਡ ਇਫੈਕਟ ਹੋਏਗੀ, ਜਿਹੜਾ ਵੀ ਐਕਸਪੋਰਟ ਇੰਡਸਟਰੀ ਦਾ ਜਾਂਦਾ ਹੈ ਜਾਂ ਹੋਰ ਚੀਜ਼ਾਂ ਦਾ ਜਾਂਦਾ ਫਿਰ ਉਹ ਇਫੈਕਟ ਹੋਏਗਾ. ਸੋ ਇਟ ਇਜ਼ ਮੋਰ ਔਰ ਲੈਸ ਇੰਟਰਨੈਸ਼ਨਲੀ ਲਿੰਕਡ MSP. ਪਰ ਜਦੋਂ ਅਸੀਂ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਹਾਂ ਤਾਂ MSP ਹੋਣੀ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਕਿਸਾਨ ਜਿਹੜੀ ਚੀਜ਼ ਵੇਚਦਾ ਹੈ ਤੇ ਕੰਜ਼ਿਊਮਰ ਕੋਲੇ ਉਹੀ ਚੀਜ਼ 60 ਗੁਣਾ ਵੱਧ ਕੇ ਜਾਂਦੀ ਹੈ. ਵਿੱਚ ਜਿਹੜੇ ਦਲਾਲ ਹੈ, ਪਹਿਲਾਂ ਜਿਹੜੇ ਹੈ ਉੱਥੇ ਮੰਡੀ ਦੇ ਵਿੱਚ ਗਿਆ, ਉੱਥੋਂ ਉੱਥੇ ਕਮਿਸ਼ਨ ਲੱਗ ਕੇ ਵੱਧ ਗਈ, ਫਿਰ ਉਹ ਥੋਕ ਦੇ ਵਿੱਚ ਗਿਆ, ਫਿਰ ਉਹ ਦੁਕਾਨਾਂ ਤੇ ਗਿਆ. ਜਦੋਂ ਤੱਕ ਕੰਜ਼ਿਊਮਰ ਕੋਲੇ ਪਹੁੰਚਦਾ ਹੈ ਤੇ ਜੇ ਕਿਸਾਨ 80 ਰੁਪਏ ਕਿਲੋ ਦਿੰਦਾ ਮਿਲਦੇ ਆ ਕਿਸਾਨ ਨੂੰ, ਤਾਂ ਉੱਥੇ ਜਾ ਕੇ 160 ਰੁਪਏ ਕਿਲੋਮੀਟਰ ਕੰਜ਼ਿਊਮਰ ਨੂੰ ਮਿਲਦੀ ਹੈ. The other step is ਕਿ ਜਿਹੜਾ in between ਜਿਹੜੇ ਦਲਾਲ ਹੈਗੇ ਆ, ਜਿਹੜਾ ਇੰਟਰਮੀਡੀਏਟ ਹੈਗਾ, ਉਹਨੂੰ ਖਤਮ ਕਰ ਦਿੱਤਾ ਜਾਵੇ. ਕੋਈ ਇਹੋ ਜਿਹਾ ਫੂਡ ਡਿਸਟ੍ਰੀਬਿਊਸ਼ਨ ਸਿਸਟਮ ਬਣਾਇਆ ਜਾਵੇ ਕਿ ਅੰਦਰ ਇਹ ਸਿੱਧਾ ਜਿਹੜਾ ਕਿਸਾਨ ਹੈ ਉਹ ਆਪਣੀ ਪ੍ਰੋਡਿਊਸ ਜੋ ਹੈ ਲੋਕਾਂ ਤੱਕ ਦੇ ਸਕੇ. ਸੋ ਜਿਹੜਾ ਪਾਹੁਲ ਨੇ ਜਿਹੜੀ ਗੱਲ ਕਹੀ, ਮਤਲਬ ਉਹਦੇ ਵਿੱਚ ਥੋੜਾ ਜਿਹਾ ਉਹੀ ਚੀਜ਼ ਨੂੰ ਆਪਾਂ ਡਿਟੇਲ ਦੇ ਵਿੱਚ ਜਿਸ ਤਰ੍ਹਾਂ ਕਰ ਰਹੇ ਹਾਂ ਕਿ ਸੋ ਇਸ ਰਾਈਟ ਕਿ ਤੁਹਾਨੂੰ ਕਿਸਾਨ ਨੂੰ ਹੱਕ ਹੋਣਾ ਚਾਹੀਦਾ, ਉਹਦੀ ਫਸਲ ਹੈ, ਉਹ ਬਾਪ ਆ, ਉਹਦਾ ਬੱਚਾ. ਸੋ ਇਨ ਅਦਰ ਵਰਡ ਹੈ ਨਾ, ਸੋ ਹੀ ਸ਼ੁਡ ਹੈਵ ਅ ਰਾਈਟ ਕਿ ਉਹਨੇ ਕੀ ਕਰਨਾ, ਉਹਦੇ ਨਾਲ ਕੀ ਨਹੀਂ ਕਰਨਾ, ਹੈ ਨਾ. ਸੋ ਪਾਹੁਲ ਏਦਾਂ ਹੀ ਕਹਿੰਦਾ ਸੀ, ਅੰਕਲ ਜੀ ਥੈਂਕ ਯੂ ਫॉर ਐਕਸਪਲੇਨਿੰਗ ਦੈਟ. ਐਕਚੁਅਲੀ ਬਹੁਤ ਹੈਲਪਫੁਲ ਸੀ ਵੀ ਤੁਸੀਂ ਕਿੱਦਾਂ ਸਾਨੂੰ ਏਦਾਂ ਐਕਸਪਲੇਨ ਕੀਤਾ. ਫਿਰ ਸਾਨੂੰ ਮੈਨੂੰ ਏਦਾਂ ਪਤਾ ਨਹੀਂ ਸੀ, ਬਹੁਤ ਹੈਲਪਫੁਲ ਆ. ਮੇਰੇ ਖਿਆਲ ਜਿਹੜਾ ਏਦਾਂ ਸਮਝ ਕੇ ਬਹੁਤ ਹੈਲਪ ਹੁੰਦੀ, ਸਮਝਣਾ ਜ਼ਰੂਰੀ ਹੈ ਪਹਿਲਾਂ ਸਾਨੂੰ ਕਿ ਕੀ ਗੱਲ ਹੈ ਨਾ. ਬਾਹੁਲ ਦਾ ਥਿੰਗ ਵੀ ਕਹਿੰਦੇ ਸੀਗੇ ਜਿਹੜਾ MSP, ਜਿਹੜਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਜਿੱਦਾਂ ਤੁਸੀਂ ਕਹਿੰਦੇ ਸੀ, ਜਿੱਦਾਂ ਜਦੋਂ 1960 ਚ ਇਹ ਐਗਰੀਮੈਂਟ ਬਣਾਏ ਸੀਗੇ, ਪਰ ਫਾਰਮਰ ਉਹਨਾਂ ਨੂੰ ਕੀ ਪਤਾ ਸੀ ਉਦੋਂ ਹੁਣ ਸੇਮ ਰੂਲਸ ਕਿੱਦਾਂ ਫੋਲੋ ਕਰ ਸਕਦੇ ਜਦੋਂ ਇਨਫਲੇਸ਼ਨ ਇਜ਼ ਰਾਈਜ਼ਿੰਗ ਆਲ ਓਵਰ ਦ ਵਰਲਡ. ਯੂ ਕਾਂਟ. ਪਰ ਏਦਾਂ ਮੇਰੇ ਖਿਆਲ ਭਾਜੀ ਕਹਿੰਦਾ ਸੀ ਗੱਲ ਬੇ ਇਹ ਹੈਗੀ, ਮੈਨੂੰ ਪਤਾ ਬਹੁਤ ਜ਼ਿਆਦਾ ਵੱਡੀ ਗੱਲ ਜਿੱਦਾਂ ਅਸੀਂ ਕਰਦੇ ਹਾਂ, ਪਰ ਉਹਦੇ ਮਤਲਬ ਸੀ ਵੀ ਅਸੀਂ ਕਿੱਦਾਂ ਫਾਰਮਰਸ ਦੀ ਹੈਲਪ ਕਰ ਸਕਦੇ ਹਾਂ ਵੀ ਹੋਰ ਕੋਈ ਉਹਨਾਂ ਦੀਆਂ ਚੀਜ਼ਾਂ ਬਾਈ ਕਰਦੇ ਆ, ਪਰ ਗਵਰਨਮੈਂਟ ਵਿੱਚ ਗੱਲ ਹੀ ਨਹੀਂ ਆਉਂਦੀ ਹੈਗੀ, ਹਨਾ. ਜਿੱਦਾਂ ਅਸੀਂ ਸਾਡੇ ਜੇ could be China, ਕੋਈ ਜਿੱਦਾਂ ਵੀ ਹੋਵੇ, ਵੀ ਅਸੀਂ ਫਾਰਮਰ ਨਾਲ ਇੱਕ ਤੋਂ ਇੱਕ ਕਿੱਦਾਂ ਗੱਲਾਂ ਕਰ ਸਕਦੇ ਵੀ ਜੇ ਤੁਸੀਂ ਕੀ ਆਟਾ ਬਣਾਉਂਦੇ ਆ, ਜੇ ਤੁਸੀਂ ਹਨਾ ਕਣਕ ਦੀ ਤੁਸੀਂ ਕਣਕ ਸਿੱਧੀ ਹੋਰ ਕਿਸੇ ਨੂੰ ਵੇਚੋ, ਗਵਰਨਮੈਂਟ ਦੀ ਗੱਲ ਹੀ ਨਹੀਂ ਵਿੱਚ ਆਉਂਦੀ ਹੈਗੀ. ਏਦਾਂ ਥੋੜੀ ਜਿਹੀ ਰਾਉਂਡ ਅਬਾਊਟ ਏਦਾਂ ਭਾਜੀ ਮੇਰੇ ਖਿਆਲ ਕਹਿੰਦੇ ਸੀਗੇ. ਕਿਸਾਨਾਂ ਨੂੰ ਉੱਥੇ ਜਿਸ ਤਰ੍ਹਾਂ ਦੇਖੋ ਟ੍ਰੀਟ ਕੀਤਾ ਗਿਆ, ਜਿਹੜੇ ਕਿ ਬਹੁਤ ਹੀ ਮਤਲਬ ਦੁੱਖ ਦੀ ਗੱਲ ਹੈ ਕਿ ਜਿਹੜਾ ਇਨਸਾਨ ਆਪਣਾ ਹੱਕ ਦੀ ਮੰਗ ਕਰ ਰਿਹਾ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਉਹ ਪ੍ਰੋਟੈਸਟ ਕਰ ਰਹੇ ਆ, ਤੇ ਉਹਨਾਂ ਦਾ ਹੱਕ ਵੀ ਹੈ ਆਪਣਾ, ਜਿਹੜਾ ਉਹਨਾਂ ਨੇ ਕਮਾਈ ਕੀਤੀ ਹੈ. ਦੇਖੋ ਕਿੰਨੇ ਸਾਡੇ ਕਿਸਾਨ ਹੈ ਜਿਹੜੇ ਖੁਦਕੁਸ਼ੀਆਂ ਕਰਕੇ ਮਰ ਗਏ, ਕਿਉਂਕਿ ਉਹਨਾਂ ਦੇ ਉੱਤੇ ਬਹੁਤ ਸਾਰੇ ਕਰਜ਼ੇ ਸੀ. ਇਹ ਵੀ ਕਿਹਾ ਗਿਆ ਕਿ ਇਹਨਾਂ ਦੇ ਕੋਲ ਜਿਸ ਤਰ੍ਹਾਂ ਕਿ ਇਹ ਕਿਸਾਨ ਕਿੱਥੋਂ ਹੈ, ਜਿਸ ਤਰ੍ਹਾਂ ਇਹਨਾਂ ਦੇ ਕੋਲ ਬਹੁਤ ਜ਼ਿਆਦਾ ਗੱਡੀਆਂ ਵਧੀਆ ਤੇ ਇਹਨਾਂ ਕੋਲ ਵਧੀਆ ਚੀਜ਼ਾਂ ਆ, ਵੱਡੇ ਫੋਨ ਹੈ ਤੇ ਸਾਰਾ ਕੁਝ ਹੈਗਾ, ਕਿ ਉਹਨਾਂ ਨੇ ਕਾਫੀ ਜ਼ਿਆਦਾ ਮਿਹਨਤ ਕੀਤੀ ਹੋਈ ਹੈ, ਤਾਂ ਕਰਕੇ ਉਹ ਕਿਸਾਨ ਹੈਗੇ ਆ. ਪਰ ਆਪਣਾ ਹੱਕ ਮੰਗਣਾ ਤਾਂ ਉਹਨਾਂ ਦਾ ਹੱਕ ਆ ਨਾ, ਮਤਲਬ ਕਿ ਸ਼ਾਂਤਮਈ ਢੰਗ ਦੇ ਨਾਲ. ਤੁਸੀਂ ਇਹਦੇ ਬਾਰੇ ਕੀ ਸੋਚਦੇ ਆ, ਜਿਹੜੀ ਸੋਚ ਗਵਰਨਮੈਂਟ ਰੱਖ ਰਹੀ ਹੈ ਸਾਡੇ ਕਿਸਾਨਾਂ ਲਈ? ਮੈਂ ਨਾ ਬਹੁਤ ਮੈਂ ਸੋਚਿਆ ਨਹੀਂ ਆ, ਬਟ ਮੈਨੂੰ ਲੱਗਦਾ ਕਿ ਉਹਨਾਂ ਨੂੰ ਇੰਪਾਵਰਮੈਂਟ ਕਰਨੀ ਚਾਹੀਦੀ ਆ. ਜਿੱਦਾਂ ਹੁਣ ਪੌਲ ਸਿੰਘ ਨੇ ਵੀ ਕਿਹਾ ਸੀਗਾ ਕਿ ਸਮ ਆਫ ਦ ਥਿੰਗਸ ਆਰ ਲਿਟਲ ਬਿਟ ਆਊਟਡੇਟਡ, ਹਨਾ. ਪਰ ਤੁਸੀਂ ਪ੍ਰੋਫੈਸਰ ਜੀ ਕਹਿ ਰਹੇ ਆ ਕਿ ਏਦਾਂ ਹੈਗੇ ਆ ਜਿਹੜੇ ਉੱਥੇ farmers that are very well educated and they know about the political systems, but how to get everybody together. ਜਦੋਂ ਆਪਾਂ ਵਾਚ ਕਰਦੇ ਇੱਥੋਂ ਨਿਊਜ਼, ਆਪਾਂ ਨੂੰ ਲੱਗਦਾ ਕਿ ਸਾਰੀ ਕਿੰਨੀ ਯੂਨਿਟੀ ਆ ਉੱਥੇ ਸਾਰਿਆਂ ਦੀ, ਹਨਾ. ਨਾ ਉਹ ਦੁੱਖ ਸਾਰੇ ਰਾਤ ਦਿਨ ਉੱਥੇ they're sort of bearing all the elements and everything to protest, ਹਨਾ, peacefully. ਤੇ ਮੈਂ ਸੋਚਦੀ ਹਾਂ ਇੱਥੇ ਬੈਠੀ ਕਿ ਫਿਰ what is stopping
what is stopping them to take this further? ਉਹ ਮੈਨੂੰ ਸੋਚ ਉਹਦੇ ਚ ਬਹੁਤ ਨਹੀਂ ਹੈਗੀ ਆ, so I'm just reflecting it on myself to see ਕਿ ਕਿੱਦਾਂ ਕਰ ਸਕਦੇ ਆ, ਹਨਾ? But I think you need lot of like the educated people who are advanced, who can think political, who know the know-how of the systems, and who can bring everybody together, है ना? ਤੇ ਬਸ ਮੇਰਾ ਬਸ ਇਹੀ ਵਿਚਾਰ ਆ, ਮੈਂ ਬਟ ਹੁਣ ਸਾਰਿਆਂ ਦੀਆਂ ਗੱਲਾਂ ਸੁਣਦੀ ਆ, and it's giving me more sort of time to think about things as well. ਹਾਂਜੀ ਅਮਰ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਇਹਦੇ ਬਾਰੇ ਚ ਹੁਣ ਅੱਗੇ ਜਿਹੜਾ ਹੈਗਾ ਕੀ ਹੋਣਾ ਚਾਹੀਦਾ ਹੁਣ, ਜਿਸ ਤਰ੍ਹਾਂ ਬੱਚਿਆਂ ਨੂੰ, ਮਤਲਬ ਕਿ ਅਸੀਂ ਯੰਗ ਬੱਚੇ ਜਿਹੜੇ ਸਾਡੇ, ਉਹਨਾਂ ਦੇ ਵਿੱਚ ਬਹੁਤ ਜੋਸ਼ ਹੁੰਦਾ ਹੈ, ਤੇ ਉਹ ਬੱਚੇ ਅੱਗੇ ਹੋ ਕੇ ਕਈ ਵਾਰੀ ਜਦੋਂ ਉਹਨਾਂ ਨੂੰ ਉਹ ਦੇਖਦੇ ਆ ਕਿ ਸਾਡੇ ਨਾਲ ਕੋਈ ਗਲਤ ਗੱਲ ਹੋ ਰਹੀ ਹੈ, ਜਾਂ ਸਾਡੇ ਪੇਰੈਂਟਸ ਨਾਲ ਕੋਈ ਗਲਤ ਗੱਲ ਹੋ ਰਹੀ ਹੈ, ਤੇ ਬੱਚੇ ਜਿਹੜੇ ਆ ਜੋਸ਼ ਚ ਆ ਜਾਂਦੇ ਆ, ਤੇ ਉਹ ਅੱਗੇ ਹੋ ਕੇ ਫਿਰ ਜਿਸ ਤਰ੍ਹਾਂ ਹੈ ਨਾ ਕਿ ਕੋਈ ਵੀ ਗਲਤ ਸਟੈਪ ਲੈ ਲੈਂਦੇ। ਇਹ ਜਿਹੜਾ ਮੂਵਮੈਂਟ ਚੱਲਦੀਆਂ ਆ, ਇਹ ਜਿਸ ਤਰ੍ਹਾਂ ਇਹ ਜਦੋਂ ਚੀਜ਼ਾਂ ਦੇਖੋ ਤੁਸੀਂ ਜੇ ਦੇਖੋ ਤੇ ਉਹਦੇ ਵਿੱਚ ਕਾਫੀ ਜ਼ਿਆਦਾ ਬੱਚੇ ਜਿਹੜੇ ਇਨਵੋਲਵ ਹੈਗੇ ਆ, ਉੱਥੇ ਪ੍ਰੋਟੈਸਟ ਦੇ ਵਿੱਚ ਬੈਠੇ ਆ ਨੌਜਵਾਨ ਬੱਚੇ ਅੱਗੇ ਆ ਕੇ, ਤੇ ਪਰ ਉਹ ਕਹਿੰਦੇ ਕਿ ਬਜ਼ੁਰਗਾਂ ਨੂੰ ਕਿ ਤੁਸੀਂ ਸਾਨੂੰ ਅੱਗੇ ਜਾਣ ਦਿਓ, ਸਾਨੂੰ ਅੱਗੇ ਜਾਣ ਦਿਓ। ਤੇ ਬਜ਼ੁਰਗ ਕਹਿੰਦੇ ਆ ਕਿ ਕਿਉਂਕਿ ਬਜ਼ੁਰਗਾਂ ਦੇ ਵਿੱਚ ਵੀ ਡਰ ਹੈ ਕਿ ਬੱਚਿਆਂ ਨੂੰ ਹੁਣ ਜਿਸ ਤਰ੍ਹਾਂ ਹੁਣ ਰੀਸੈਂਟ ਜਿਹੜੀ ਘਟਨਾ ਹੋਈ ਹੈ ਕਿ ਸਾਡੇ ਬੱਚੇ ਦੇਖੋ ਕਿੰਨੇ ਫੱਟੜ ਹੋ ਕੇ ਜਿਹੜੇ ਆ ਉਹ ਹਸਪੀਟਲਾਂ ਚ ਪਏ ਆ, ਤੇ ਕਿੰਨੇ ਟੀਅਰ ਗੈਸ ਦੇ ਨਾਲ ਉਹ ਬੱਚੇ ਜਿਹੜੇ ਹੈਗੇ ਆ ਉਹ ਇਸ ਟਾਈਮ ਕਾਫੀ ਜ਼ਿਆਦਾ ਸਟਰਗਲ ਚੱਲ ਰਹੀ ਹੈ ਉੱਥੇ। ਸੋ ਉਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਜਿਹੜੇ ਬੱਚੇ, ਉਹ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆ, ਆਪਣੇ ਬੱਚਿਆਂ ਨੂੰ ਪਿੱਛੇ ਰੱਖਣਾ ਚਾਹੁੰਦੇ ਆ, ਪਰ ਯੂਥ ਜਿਹੜਾ ਉਹਨੂੰ ਇਹ ਸਾਰਾ ਕੁਝ ਦੇਖ ਕੇ ਬਹੁਤ ਐਂਗਰ ਵੀ ਆਉਂਦੀ ਹੈ। ਸੋ ਇਹ ਜਿਹੜੀ ਯੂਨਿਟੀ ਦੀ ਗੱਲ ਜਸਵਿੰਦਰ ਭੈਣ ਜੀ ਨੇ ਕੀਤੀ, ਤੇ ਬਲਵਿੰਦਰ ਭੈਣ ਜੀ ਨੇ ਜੋ ਦੱਸਿਆ, ਭਾਜੀ ਹੁਣਾਂ ਨੇ ਜੋ ਦੱਸਿਆ, ਆਪਣੇ ਗਿੱਲ ਸਾਹਿਬ ਨੇ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਦੇਖਦੇ ਹਾਂ, ਤੇ ਉਹਦੇ ਵਿੱਚ ਇੱਕ ਆਉਂਦੀ ਹੈ ਕਿ ਇਕੱਠੇ ਹੋ ਕੇ ਯੂਨਿਟੀ ਦੇ ਨਾਲ ਜਿਹੜਾ ਕੰਮ ਕੀਤਾ ਜਾਵੇ, ਸੋਚ ਤੋਂ ਐਜੂਕੇਸ਼ਨ ਥੋੜੀ ਲਈ ਜਾਵੇ, ਕਿ ਦਿਮਾਗ ਤੋਂ ਕੰਮ ਕੀਤਾ ਜਾਵੇ, ਸਾਰੇ ਇਕੱਠੇ ਹੋ ਕੇ, ਮਤਲਬ ਕਿ ਅੱਗੇ ਜਿਹੜੇ ਆਪਣੀ ਪਾਰਟੀ ਨਾ ਬਣਾਈ ਜਾਵੇ, ਬਲਕਿ ਏਕਾ ਕਰਕੇ ਸਾਰੇ ਜਣੇ ਇੱਕ ਹੋ ਕੇ ਅੱਗੇ ਚੱਲੋ, ਤਾਂ ਕਿ ਸਾਡੇ ਯੂਥ ਦਾ ਨੁਕਸਾਨ ਵੀ ਨਾ ਹੋਵੇ, ਤੇ ਸਾਨੂੰ ਜਿਹੜਾ ਇਹ ਭਟਕਣਾ ਜਿਹੜੀ ਹੈਗੀ ਹੈ ਸਾਡੇ ਨੌਜਵਾਨ ਦੇ ਅੰਦਰ ਅੱਜ ਜਿਹੜਾ ਐਂਗਰ ਹੈਗਾ ਆ ਉਹਨਾਂ ਬਾਰੇ, ਸੋ ਉਹ ਚੀਜ਼ ਜਿਹੜੀ ਹੈ ਨੁਕਸਾਨ ਸਾਡਾ ਹੀ ਹੋ ਰਿਹਾ ਤੇ ਉਹ ਨਾ ਹੋਵੇ, ਕਿਉਂਕਿ ਟਰੈਕਟਰ ਵੀ ਤੋੜ ਦਿੱਤੇ ਗਏ ਤੇ ਕਾਫੀ ਸੁਣਨ ਨੂੰ ਮਿਲਿਆ ਕਿ ਕਾਫੀ ਜ਼ਿਆਦਾ ਹੋਇਆ। ਸੋ ਅਮਰ, ਤੁਸੀਂ ਕੀ ਕਹਿਣਾ ਚਾਹੋਗੇ? I think ਜਿੰਨਾ ਕੁ ਮੈਨੂੰ understanding ਹੈਗੀ ਆ, the organisations that I've worked with in Punjab, I think they do a very powerful job of educating youths on what really is happening. ਜੇ ਆਪਾਂ ਸੋਚੀਏ overall, Indians are facing so many restrictions. ਇਹ restrictions ਦੇ ਨਾਲ, you know, there's a fear that we may lose control. ਤੇ ਉਹ ਬੱਚੇ ਜਿਹੜੇ ਆ ਉਹ ਫਿਰ ਇਦਾਂ ਫੇਸ ਕਰ ਰਹੇ ਆ so much trauma now because there's a fear that their parents, families, ਹੈ ਨਾ, ਉਹਨਾਂ ਨੂੰ ਕਿੰਨਾ ਕੁਛ ਜਿੱਦਾਂ lose ਕਰਨਾ ਆ। So I think sometimes it's really hard, but I think open communication, educating communities, ਜਿੱਦਾਂ ਹੁਣ ਅਸੀਂ ਇੱਥੇ ਬੈਠੇ ਆ, ਸਾਡੇ ਕੋਲ ਬਹੁਤ information ਆ ਰਹੀ ਆ from different sources, ਹੈ ਨਾ? So I think if we just keep ourselves informed, and it basically makes people a little bit more resilient, ਕਿ ਜਦੋਂ ਆਪਾਂ react ਕਰ ਰਹੇ ਆ, ਆਪਾਂ emotionally react ਕਰ ਰਹੇ ਆ। So if we come from a point of view ਕਿ ਥੋੜਾ ਜਿਹਾ educationally ਸੋਚੀਏ, systems are there, we have to get the right people in place, we have to, you know, advocate what we're doing and voice this further and further and further away from Punjab, ਕਿ ਜਿਹੜਾ impact ਹੈ ਉਹ ਫਿਰ ਥੋੜਾ ਜਿਹਾ strong ਹੋਊਗਾ ਨੇ। It's a hard one because ਜਿੱਦਾਂ ਹੁਣ ਤੁਸੀਂ ਕਿਹਾ ਕਿੰਨੇ ਸਟੂਡੈਂਟਸ ਇੱਥੇ ਆਏ ਹੋ ਆ, ਉਹਨਾਂ ਨੂੰ ਵੀ ਕਿੰਨਾ ਇੰਪੈਕਟ ਪੈ ਰਿਹਾ ਆ ਇੱਥੇ ਬੈਠਿਆਂ ਨੂੰ ਕਿ ਉਹ ਨੱਠ ਭੱਜ ਕੇ ਉੱਥੇ ਜਾ ਨਹੀਂ ਸਕਦੇ। But the bigger question here really is ਕਿ ਸਾਨੂੰ ਸੱਚਾਈ ਦਾ ਕਿੰਨਾ ਕੁ ਪਤਾ, because ਸਾਨੂੰ ਬਹੁਤ ਗੱਲਾਂ ਹਾਲੇ ਵੀ ਨਹੀਂ ਪਤਾ ਕੀ ਹੋ ਰਿਹਾ ਆ, ਕੀ ਕਿੱਦਾਂ ਹੋ ਰਿਹਾ ਹੈ, ਕੀ ਹੋ ਰਿਹਾ in you know, really in the political rooms, we don't really know the conversations, but ਜਿਹੜੀ anxiety ਆ ਤੇ stress ਆ, it just add to people's vulnerabilities. ਫਿਰ ਆਪਾਂ, you know, we're going to fight back towards the attacks, and that's not the best way, is it? ਜੇ ਆਪਾਂ educate ਉਹਨਾਂ ਨੂੰ ਕਰਾਂਗੇ, ਜਿੱਦਾਂ ਹੁਣ ਪ੍ਰੋਫੈਸਰ ਸਾਹਿਬ ਨੇ ਕਿਹਾ, if we have systems in place, ਬਾਹੁਲ ਨੇ ਵੀ ਕਿਹਾ, if we have the right people, ਆਪਾਂ ਇੱਥੋਂ ਵੀ ਭੇਜ ਸਕਦੇ ਹਾਂ। Look at how big Canada and America is, Russia is, you know, there's so many countries around the world where they are also facing similar things, but similar things, yeah. But India is facing something different because of the lack of power and control that people have, you know. ਸੋ ਭਾਜੀ ਤੁਸੀਂ ਥੈਂਕ ਯੂ ਅਮਰ। ਭਾਜੀ ਤੁਸੀਂ ਮਤਲਬ ਕੀ ਸਿਚੁਏਸ਼ਨ ਇਸ ਟਾਈਮ ਜਿਹੜੀ ਤੁਸੀਂ ਕੀ ਸੋਚਦੇ ਆ, ਤੁਹਾਡੀ ਸੋਚ ਕੀ ਹੈ ਇਸ ਮੋਰਚੇ ਦੇ ਬਾਰੇ ਚ, ਇਸ ਰੋਸ ਮੁਜ਼ਾਹਰਾ ਜਿਹੜਾ ਕੀਤਾ ਜਾ ਰਿਹਾ, ਇਹਦੇ ਬਾਰੇ ਚ ਤੁਸੀਂ ਸਾਨੂੰ ਥੋੜੇ ਜਿਹੇ ਸ਼ਾਰਟ ਸ਼ਬਦਾਂ ਦੇ ਵਿੱਚ ਦੱਸੋ ਕਿ ਹੁਣ ਕੀ ਤੁਸੀਂ ਸੋਚਦੇ ਆ ਸਿਚੁਏਸ਼ਨ ਦੇ ਬਾਰੇ ਤੇ ਕੀ ਹੋਣਾ ਚਾਹੀਦਾ ਹੈ?
म्यूट अमर खोल दो वॉइस वॉल्यूम अनम्यूट करियो। ਹਾਂਜੀ अच्छा ਇਹ ਜਿਹੜਾ ਪ੍ਰੋਟੈਸਟ ਕਿਸਾਨਾਂ ਨੇ ਪਹਿਲਾਂ ਵੀ ਕੀਤਾ ਸੀ ਤੇ ਹੁਣ ਵੀ ਕੀਤਾ, ਇਹਦੇ ਵਿੱਚ ਸਭ ਤੋਂ ਜਿਹੜੇ ਦੁਖਦਾਇਕ ਕੰਸੀਕੁਐਂਸਸ ਨਿਕਲ ਰਹੇ ਆ, ਉਹ ਮੈਂ ਇਹੀ ਕਹਾਂਗਾ ਕਿ ਇੱਕ ਤਾਂ ਜਿਹੜੇ ਉੱਥੇ ਸਾਡੇ ਯੂਥ ਪਿਛਲੇ ਪ੍ਰੋਟੈਸਟ ਦੇ ਵਿੱਚ ਕਈ ਬਜ਼ੁਰਗ ਵੀ ਆਪਣੀ ਜਾਨਾਂ ਗਵਾ ਬੈਠੇ। ਹੁਣੇ ਪਿੱਛੇ ਜੇ ਇੱਕ ਆਪਣਾ ਯੂਥ ਸ਼ੁਭਮਨ ਸਿੰਘ ਕੁਛ ਐਸਾ ਨਾਮ ਸੀਗਾ, ਸੌਰੀ ਭੁੱਲ ਗਿਆ, ਤੇ ਉਹ 20 ਸਾਲ ਦਾ ਨੌਜਵਾਨ ਸੀਗਾ, ਉਹ ਵੀ ਆਪਣੀ ਜਾਨ ਗਵਾ ਬੈਠਾ। ਹੁਣ ਜਿਹੜਾ ਸਰਕਾਰ ਹੈ ਜਿਹੜੀ, ਉਹ ਅੱਗੇ ਤੋਂ ਇਸ ਤਰ੍ਹਾਂ ਬਿਹੇਵ ਕਰ ਰਹੀ ਹੈ ਕਿ ਇਹ ਸਾਡੇ ਇੰਡੀਅਨ ਸਿਟੀਜ਼ਨ ਨਹੀਂ ਹੈਗੇ ਜਿਹੜੇ ਪ੍ਰੋਟੈਸਟ ਕਰਦੇ ਆ, ਇਹ ਸਾਡੇ ਦੁਸ਼ਮਣ ਹੈ। ਇੱਕ ਐਨੀਮੀ ਦਾ ਬਾਰਡਰ ਉਹਨਾਂ ਨੇ ਬਣਾਇਆ ਹੋਇਆ ਕਿ ਜਿਹੜਾ ਇਸ ਬਾਰਡਰ ਨੂੰ ਲੰਘੇਗਾ ਉਹਨੂੰ ਅਸੀਂ ਸ਼ੂਟ ਕਰ ਦਿਆਂਗੇ। ਦੇਖੋ ਅੱਜ ਤੱਕ ਕਦੇ ਕਿਸੇ ਨੇ ਨਹੀਂ ਦੇਖਿਆ ਜਾਂ ਸੁਣਿਆ ਕਿ ਡਰੋਨ ਦੇ ਨਾਲ ਪ੍ਰੋਟੈਸਟਰਸ ਦੇ ਉੱਤੇ, ਪੀਸਫੁਲ ਜਿਹੜੇ ਪ੍ਰੋਟੈਸਟਰਸ ਹੈ ਉਹਨਾਂ ਉੱਤੇ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਸਿੱਟੇ ਜਾਣ ਤੇ ਦੂਸਰੇ ਬੱਸ ਦੇ ਵਿੱਚ ਕੀਤੇ ਜਾਣ, ਜਿਹਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਹੁੰਦਾ, ਜ਼ਖਮੀ ਹੁੰਦੇ ਆ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਗਵਰਨਮੈਂਟ ਬਿਲਕੁਲ ਅਨਰਿਸਪੌਂਸਿਵ ਹੈ, ਬਿਲਕੁਲ ਜਿੱਦੀ ਹੈ, ਬਿਲਕੁਲ ਆਪਣੇ ਪੁਆਇੰਟ ਤੇ ਅੜੀ ਹੋਈ ਹੈ। ਪਹਿਲਾਂ ਵੀ ਦੇਖੋ ਉਹਨਾਂ ਨੇ ਮੰਨ ਲਿਆ ਕਿ ਅਸੀਂ 3 ਕਾਨੂੰਨ ਵਾਪਸ ਲੈ ਲਏ, ਉਹ ਚਲੋ ਲੈ ਲਏ, ਉਹਦਾ ਵੀ ਹਜੇ ਕੱਚਾ ਪੱਕਾ ਜਿਹਾ ਪ੍ਰੋਗਰਾਮ ਹੈ, ਕੋਈ ਉਹਦੇ ਵਿੱਚ ਆਪਾਂ ਕੋਈ ਡੈਫੀਨੇਟ ਨਹੀਂ ਲੱਗਦਾ ਵੀ ਕੁਛ ਉਹਦੇ 'ਚ ਸਟੈਪ ਲਿਆ ਗਿਆ। ਤੇ MSP ਹੈ ਜਿਹੜਾ ਬੇਸਿਕ ਜਿਹੜਾ ਪ੍ਰੋਬਲਮ ਹੈਗੀ ਹੈ, ਸਾਰੀ ਸੋਸ਼ੀਓ ਇਕਨੋਮਿਕ ਪ੍ਰੋਬਲਮ ਹੈ ਕਿਸਾਨਾਂ ਦੀ, ਉਹਦੇ ਤੇ ਉਹ ਬਿਲਕੁਲ ਟਸ ਤੋਂ ਮਸ ਨਹੀਂ ਹੋ ਰਹੇ, ਉਹਦੇ ਤੇ ਗੱਲ ਹੀ ਨਹੀਂ ਕਰ ਰਹੇ। ਉਲਟਾ ਸਾਡਾ ਨੁਕਸਾਨ ਹੋ ਰਿਹਾ ਯੂਥ ਦਾ। ਪਿੰਡਾਂ ਦੇ ਵਿੱਚੋਂ ਸਾਰੇ ਲੇਡੀਜ਼ ਵਗੈਰਾ ਜਾਂਦੀਆਂ ਉੱਥੇ ਠੰਡ ਦੇ ਵਿੱਚ, ਪਿਛਲੀ ਪ੍ਰੋਟੈਸਟ ਠੰਡ ਦੇ ਵਿੱਚ ਕਿੰਨੇ ਲੋਕੀ ਉੱਥੇ ਜਾ ਕੇ ਵਿੱਚ ਕਰੋਨਾ ਦੇ ਵਿੱਚ ਉੱਥੇ ਲੜਦੇ ਰਹੇ। ਸੋ ਮੈਂ ਕਹਾਂਗਾ ਕਿ ਇਸ ਮੌਕੇ ਦੇ ਉੱਤੇ ਥੋੜ੍ਹਾ ਜਿਹਾ ਸਾਨੂੰ ਕਿਸਾਨਾਂ ਨੂੰ ਇਹ ਸੁਨੇਹਾ ਪਹੁੰਚਾਉਣਾ ਚਾਹੀਦਾ ਹੈ ਕਿ ਥੋੜ੍ਹਾ ਜਿਹਾ ਸਟ੍ਰੈਟੇਜੀਕਲੀ ਚੱਲਣ। ਆਪਣੇ ਪੰਜਾਬੀਆਂ ਦੇ ਵਿੱਚ ਜੋਸ਼ ਬਹੁਤ ਹੁੰਦਾ ਹੈ, ਬਹੁਤ ਜੋਸ਼ ਹੁੰਦਾ, ਔਰ ਉਸ ਜੋਸ਼ ਦੇ ਵਿੱਚ ਅਸੀਂ ਕਈ ਵਾਰੀ ਹੋਸ਼ ਗਵਾ ਲੈਂਦੇ ਹਾਂ। ਸਾਨੂੰ ਕੁਝ ਇਹੋ ਜਿਹੇ ਸਟ੍ਰੈਟੇਜਿਕ ਸਟੈਪ ਲੈਣੇ ਚਾਹੀਦੇ ਹੈ ਕਿ ਅਸੀਂ ਪ੍ਰੋਟੈਸਟ ਵੀ ਕਰੀਏ, ਔਰ ਪ੍ਰੋਟੈਸਟ ਇਸ ਤਰ੍ਹਾਂ ਦਾ ਕਰੀਏ ਕਿ ਸਰਕਾਰ ਨੂੰ ਉਹ ਪਿੰਚ ਕਰੇ। ਜੇ ਅਸੀਂ ਸੜਕਾਂ ਤੇ ਉੱਥੇ ਜਾ ਕੇ ਬਹਿ ਗਏ, ਪਿਛਲੇ ਸਾਲ ਉੱਥੇ ਬੈਠੇ ਰਹੇ ਆਪਣੇ ਸਿੰਘੂ ਬਾਰਡਰ ਤੇ, ਹੁਣ ਇੱਥੇ ਬੈਠੇ ਰਹੇ, ਕੋਈ ਸਰਕਾਰ ਨੂੰ ਫਰਕ ਨਹੀਂ ਪਿਆ, ਕੁਛ ਨਹੀਂ ਹੋਇਆ। ਦੂਸਰੀ ਗੱਲ, ਇੰਡੀਆ ਦਾ ਜਿਹੜਾ ਵੋਟਿੰਗ ਸਿਸਟਮ ਹੈ, ਜਿਹੜਾ ਇਲੈਕਸ਼ਨ ਸਿਸਟਮ ਹੈ, ਉਹ ਇਸ ਤਰ੍ਹਾਂ ਦਾ ਹੈਗਾ ਕਿ ਇਹੋ ਜਿਹੇ ਪ੍ਰੋਟੈਸਟ ਹੈ ਜਿਹੜੇ ਉਹ ਇਲੈਕਸ਼ਨ ਸਿਸਟਮ ਦੇ ਉੱਤੇ ਬਹੁਤਾ ਅਸਰ ਨਹੀਂ ਪਾਉਂਦੇ ਵੀ ਇਹ ਸਰਕਾਰ ਨੇ ਇੱਦਾਂ ਕੀਤਾ ਤੈਨੂੰ ਵੋਟਾਂ ਨਾ ਪਾਓ ਜਾਂ ਕੁਛ ਹੈ, ਉਹ ਵੀ ਬੜਾ ਫਾਲਟੀ ਜਿਹਾ ਚਲਾ, ਉਹਦੇ ਵਿੱਚ ਨਹੀਂ ਜਾਂਦੇਗੇ। ਮੈਂ ਇਹ ਚਾਹੁੰਦਾ ਕਿ ਜਿਵੇਂ ਇੱਕ ਇੰਗਲਿਸ਼ ਦੀ ਉਹ ਹੈਗੀ ਹੈ ਕਿ ਪੈਨ ਇਜ਼ ਮਾਈਟਰ ਦੈਨ ਸਵਾਰਡ, ਕੁਛ ਇਹੋ ਜਿਹਾ ਮਾਹੌਲ ਹੋਣਾ ਚਾਹੀਦਾ ਹੈ ਕਿ ਪੰਜਾਬ ਦੇ ਕਿਸਾਨਾਂ ਦਾ ਸੁਨੇਹਾ, ਖਾਸ ਤੌਰ ਤੇ ਪੰਜਾਬ ਦੇ ਪਰ ਪੂਰੇ ਇੰਡੀਆ ਦੇ ਕਿਸਾਨਾਂ ਦਾ ਸੁਨੇਹਾ ਵਰਲਡ ਦੇ ਵਿੱਚ ਸਾਰੇ ਕੰਟਰੀਜ਼ ਦੀ ਪਾਰਲੀਮੈਂਟਸ ਦੇ ਵਿੱਚ ਪਹੁੰਚੇ, UNO ਦੇ ਸਾਰੇ ਅਦਾਰਿਆਂ ਦੇ ਵਿੱਚ ਪਹੁੰਚੇ। ਉੱਥੇ ਜਾ ਕੇ ਉਹ ਕਿਸ ਤਰ੍ਹਾਂ ਪਹੁੰਚ ਸਕਦਾ ਹੈ? ਉਹ ਇਸ ਤਰ੍ਹਾਂ ਪਹੁੰਚ ਸਕਦਾ ਹੈ ਕਿ ਜਿਹੜੇ ਇੰਟਰਨੈਸ਼ਨਲ ਥਿੰਕਰਸ ਹੈ, ਜਿਹੜੇ ਇੰਟਰਨੈਸ਼ਨਲ ਰਾਈਟਰਸ ਹੈ, ਨਿਊਜ਼ਪੇਪਰਸ ਹੈ, ਜਿਹੜੇ ਲਿਖ ਸਕਦੇ ਆ ਬਹੁਤ ਵਧੀਆ ਤਰੀਕੇ ਦੇ ਨਾਲ, ਸਾਰੀ ਪ੍ਰੋਬਲਮ ਐਨਾਲਾਈਜ਼ ਕਰਕੇ ਲੋਕਾਂ ਤੱਕ ਪਹੁੰਚਾ ਸਕਦੇ ਆ। ਉੱਥੋਂ ਦੇ ਲੋਕ ਵੀ ਉੱਠਣਗੇ, ਉੱਥੇ ਵੀ ਕਿਸਾਨ ਹੈਗੇ। ਆਖਰ ਆਪਾਂ ਦੇਖਿਆ ਫਰਾਂਸ ਦੇ ਵਿੱਚ ਵੀ ਕਿਸਾਨਾਂ ਨੇ ਕਿੰਨਾ ਕੀਤਾ ਹੈਗਾ, ਪ੍ਰੋਟੈਸਟ ਕੀਤਾ ਹੈਗਾ। ਉਹ ਵੀ ਥੋੜਾ ਜਿਹਾ ਦੇਖਣਗੇ ਕਿ ਦੇਖੋ ਇੰਡੀਆ ਗਵਰਨਮੈਂਟ ਦਾ ਕੀ ਬਿਹੇਵੀਅਰ ਹੈ। ਸੋ ਜਿੰਨਾ ਚਿਰ ਤਾਈਂ ਅਸੀਂ ਇੰਟਰਨੈਸ਼ਨਲ ਸਿੰਪਥੀ ਨਹੀਂ ਲੈਂਦੇ, ਉਹਨਾਂ ਚਿਰ ਤਾਈਂ ਗਵਰਨਮੈਂਟ ਜਿਹੜੀ ਹੈ ਇਹ ਖਾਸ ਤੌਰ ਤੇ ਮੈਂ ਸਰਕਾਰ ਦਾ ਦੇਖਿਆ ਕਿ ਇਹ ਆਪਦੇ ਆਪ ਨੂੰ ਇੰਟਰਨੈਸ਼ਨਲੀ ਡੀਫੇਮ ਨਹੀਂ ਕਰਨਾ ਚਾਹੁੰਦੇ ਕਦੇ ਵੀ। ਇਹ ਇੰਟਰਨੈਸ਼ਨਲ ਡਿਫਰੈਂਟ ਕੰਟਰੀਜ਼ ਤੋਂ ਇਹ ਜਿਹੜੀ ਸਰਕਾਰ ਹੈ ਆਪਦੀ ਸ਼ਾਬਾਸ਼ੇ ਬੱਲੇ ਬੱਲੇ ਹਮੇਸ਼ਾ ਕਰਾਉਣਾ ਚਾਹੁੰਦੀ ਹੈ। ਜਦੋਂ ਉੱਥੋਂ ਤੱਕ ਪਹੁੰਚੇਗੀ ਡਿਫਰੈਂਟ ਕੰਟਰੀਜ਼, ਕੈਨੇਡਾ, ਅਮਰੀਕਾ, USA, UK, ਹੋਰ ਵੱਡੇ ਵੱਡੇ ਕੰਟਰੀਜ਼ ਹੈ, ਉੱਥੋਂ ਦੀਆਂ ਪਾਰਲੀਮੈਂਟਸ ਦੇ ਵਿੱਚ ਉੱਥੋਂ ਦੇ ਆਪਣੇ ਪੰਜਾਬੀਆਂ ਕੋਲੇ ਤਾਂ ਇੱਕ ਹੋਰ ਵੱਡਾ ਐਡਵਾਂਟੇਜ ਹੈਗਾ ਕਿ ਸਾਡੇ ਪੰਜਾਬੀ ਉੱਥੇ ਪਾਰਲੀਮੈਂਟ ਦੇ ਵਿੱਚ ਮੈਂਬਰ ਹੈਗੇ ਆ, ਆਵਾਜ਼ ਉਠਾ ਸਕਦੇ ਆ। ਉਹ ਉੱਥੇ ਮਤਲਬ ਫੋਰਸਫੁਲੀ ਪ੍ਰੋਸੀਡਿੰਗ ਸਟਾਲ ਕਰ ਸਕਦੇ ਕਿ ਜਿੰਨਾ ਚਿਰ ਤੱਕ ਤੁਸੀਂ ਇੰਡੀਆ ਦੇ ਅਗੇਂਸਟ ਰੈਜ਼ੋਲੂਸ਼ਨ ਪਾਸ ਨਹੀਂ ਕਰਦੇ ਕਿ ਜਿਹੜੇ ਇੱਕ ਸਟੇਟ ਦੇ ਲੋਕੀ ਦੂਜੀ ਸਟੇਟ 'ਚ ਜਾਣ ਤੋਂ ਕਿਉਂ ਰੋਕੇ ਗਏ ਹੈ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦੀ ਭਾਜੀ, ਹਾਂਜੀ, ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਇੱਥੇ ਆਪਣੇ ਪਾਰਲੀਮੈਂਟ ਦੇ ਵਿੱਚ ਸਾਡੇ ਤਾਂਟੇਸੀ ਜਿਹੜੇ ਹੈਗੇ ਆ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਨੇ ਆਵਾਜ਼ ਆਲਰੇਡੀ ਉਠਾਈ ਹੈਗੀ ਆ। ਆਲਰੇਡੀ ਉਹਨਾਂ ਨੇ ਪਾਰਲੀਮੈਂਟ ਦੇ ਆਵਾਜ਼ ਜਿਹੜੀ ਹੈਗੀ ਆਪਣੀ ਉਠਾਈ ਹੈ ਤੇ ਸਾਰਿਆਂ ਨੂੰ ਪਤਾ ਲੱਗਾ ਹੈ ਕਿ ਕੀ ਮਤਲਬ ਕਿ ਹੋ ਰਿਹਾ। ਹਾਂਜੀ, ਤੇ ਪੜਿਆ ਸੀ, ਪਰ ਉਹ ਇਸ ਤਰ੍ਹਾਂ ਜੀ ਕਿ ਇੱਕ ਦੁੱਕਾ ਆਵਾਜ਼ ਉਠਾਉਣ ਦੇ ਨਾਲ ਇਹ ਗੱਲ ਨਹੀਂ ਬਣਨੀ। ਮਤਲਬ ਹਰ ਇੱਕ ਨੂੰ ਮਿਲ ਕੇ ਚੱਲਣਾ ਪਊਗਾ। ਮਸਲਾ ਬਹੁਤ ਜ਼ਿਆਦਾ ਉਲਝ ਚੁੱਕਿਆ ਔਰ ਬਹੁਤ ਜ਼ਿਆਦਾ ਗੰਭੀਰ ਹੋ ਚੁੱਕਿਆ ਹੈ। ਹਾਂਜੀ,
ਕੁਲਬੀਰ ਤੁਸੀਂ ਸੌਰੀ ਮੈਂ ਤੁਹਾਨੂੰ ਇੱਥੇ ਰੋਕੂੰਗੀ ਭਾਜੀ ਜੀ। ਕੁਲਬੀਰ ਤੁਸੀਂ ਕੀ ਸੋਚਦੇ ਆ ਵੀ ਆਪਣਾ ਜਿਹੜਾ ਯੂਥ ਆ ਉਹ ਕਿਸ ਤਰ੍ਹਾਂ ਇਸ ਚੀਜ਼ ਨੂੰ ਸ਼ਾਂਤ ਰਹਿ ਕੇ ਮਤਲਬ ਆਪਣੇ ਆਪ ਨੂੰ ਸੇਫ ਕਰਕੇ ਆਪਣੇ ਆਪ ਨੂੰ ਕਿਉਂਕਿ ਐਜੂਕੇਟਡ ਬਹੁਤ ਹੈ ਆਪਣੇ ਬੱਚੇ ਸਾਰੇ ਪੜ੍ਹਾਈਆਂ ਕਰਨ ਹੀ ਆਏ ਆ ਜੇ ਸੋਚਿਆ ਜਾਵੇ ਤਾਂ ਬਾਹਰ ਹੈ ਨਾ ਸੋ ਕਿੰਨੀ ਕੁ ਪੜ੍ਹਾਈ ਉਹਨਾਂ ਨੇ ਕੀਤੀ ਆ ਬਾਹਰ ਆ ਕੇ ਇਹ ਤਾਂ ਮਤਲਬ ਕਿ ਆਪਾਂ ਨੂੰ ਨਹੀਂ ਪਰ ਉਹ ਸਾਰੇ ਹੀ ਕੋਰਸ ਕਰਕੇ ਵੱਡੇ ਵੱਡੇ ਇੰਟਰਨੈਸ਼ਨਲ ਤੌਰ ਤੇ ਐਜੂਕੇਸ਼ਨ ਜਿਹੜੀ ਬਿਜ਼ਨਸ ਦੇ ਕੋਰਸ ਹੋਰ ਸਾਰੇ ਸੋ ਆਪਾਂ ਨੂੰ ਤੁਸੀਂ ਕੀ ਸੋਚਦੇ ਆ ਕਿ ਉਹ ਬੱਚੇ ਕਿਸ ਤਰ੍ਹਾਂ ਹੈਲਪ ਕਰ ਸਕਦੇ ਆ ਆਪਣੇ ਕਿਸਾਨਾਂ ਦੀ ਦੱਸਾਂ ਕਿ ਅੱਜ ਸਾਰਿਆਂ ਦੀ ਗੱਲ ਸੁਣਨ ਨੂੰ ਮੈਨੂੰ ਬਹੁਤ ਹੈਲਪ ਹੋਇਆ ਜਿੱਦਾਂ ਬਲਵਿੰਦਰ ਆਂਟੀ ਜੀ ਕਹਿੰਦੇ ਸੀਗੇ ਸਹੀ ਗੱਲ ਵੀ ਜਿੱਦਾਂ ਪੋਲੀਟੀਕਲ ਸਿਸਟਮ ਜਿੱਦਾਂ ਹੈਗਾ ਆ you know that's one thing ਤੇ ਫਿਰ ਅੰਕਲ ਜੀ ਕਹਿੰਦੇ ਸੀਗੇ ਜਿੱਦਾਂ the MSP and the history that's another thing and ਪਾਹਲ ਭਾਜੀ ਜਿੱਦਾਂ ਕਹਿੰਦੇ ਸੀਗੇ we can do more actually ਅਸੀਂ ਇੰਨੇ rich ਆ ਵੀ ਸਾਡੇ ਦੇਖੋ ਸਾਡੇ ਨਿਆਣੇ ਸਾਡੇ ਮਾਮੇ ਤਾਏ ਸਾਰੇ ਬਾਹਰ ਜਾ ਕੇ IT ਟੈਕਨੀਸ਼ੀਅਨ ਆ ਸਾਡੇ ਦੁਨੀਆ ਦੇ ਵੱਡੇ ਬਿਜ਼ਨਸਮੈਨ ਆ ਸਾਡੇ ਕੋਲ ਹੈਗੀ ਇਹ ਚੀਜ਼ ਸਾਡੇ ਕਲਚਰ ਦੇ ਵਿੱਚ ਹਨਾ ਜਿੱਦਾਂ ਯੂਥ ਨੂੰ ਹੁਣ ਜਿੱਦਾਂ ਇਹ ਸਮਝ ਨਹੀਂ ਕਿਉਂਕਿ ਮੀਡੀਆ ਦੇ ਵਿੱਚ ਇੰਨਾ ਕੁਛ ਦੱਸਦੇ ਨਹੀਂ ਹੈਗੇ ਥੋੜਾ ਥੋੜਾ ਦੱਸਦੇ ਆ ਪਰ ਅੰਕਲ ਜੀ ਸਹੀ ਆ ਇਹ ਗੱਲ ਸਾਰੀ ਦੁਨੀਆ 'ਚ ਹੁੰਦੀ ਆ ਸਾਨੂੰ ਇਕੱਠੇ ਹੋਣੇ ਚਾਹੀਦੇ ਵੇ ਆਇਰਿਸ਼ ਵੇਲਸ ਆ ਰਹੇ ਤੁਸੀਂ ਵੀ ਏਦਾਂ ਕਰਦੇ ਫ੍ਰੈਂਚ ਨੂੰ ਵੀ ਏਦਾਂ ਹੁੰਦਾ ਜਰਮਨਸ ਨੂੰ ਵੀ ਏਦਾਂ ਹੁੰਦਾ ਸਾਨੂੰ ਵੀ ਏਦਾਂ ਹੁੰਦਾ ਫਿਰ ਕਮਿਊਨਿਟੀ ਵੱਡੀ ਹੋ ਜਾਂਦੀ ਆ ਜਦੋਂ ਉਹ ਕਮਿਊਨਿਟੀ ਵੱਡੀ ਹੋ ਜਾਂਦੀ the political strength is strengthened and the political argument is strengthened but so is your identity to your culture to be part of something bigger ਤਾਂ ਮੇਰਾ ਖਿਆਲ ਹੁਣ ਸਾਨੂੰ ਜਿੱਦਾਂ ਦੇਖਣ ਵੀ ਮੈਂ ਮਿਡਲ ਦੇ ਵਿੱਚ ਆ ਜਿੱਦਾਂ ਮੇਰੇ ਮੰਮੀ ਡੈਡੀ ਜਿੱਦਾਂ you know ਇੰਨੇ ਐਕਟਿਵਿਸਟ ਨਹੀਂ ਹੈਗੇ but the younger children we have the capability in our society to be what we want to be we are very strong we are very educated we just need strategy a leader and a vision and a plan ਤਾਂ ਫਿਰ ਮੇਰਾ ਖਿਆਲ ਜੇ ਅਸੀਂ ਕਹੀਏ you know ਨਿਆਣਿਆਂ ਨੂੰ ਵੀ ਏਦਾਂ ਹੁੰਦਾ ਆ ਤੁਹਾਡੀ ਹਿਸਟਰੀ ਏਦਾਂ ਆ ਪਰ ਕਰਕੇ ਉਹ ਜੇ ਸੁਣੇ ਆਪਣੇ ਬੀਬੀ ਬਾਬੀ ਦੀ like tale ਉਹ ਸ਼ਾਇਦ ਥੋੜਾ ਸੁਣਦੇ ਥੋੜਾ ਨਹੀਂ ਸੁਣਦੇ ਅੱਛਾ ਤੁਸੀਂ ਏਦਾਂ ਕਰਦੇ ਹੁੰਦੇ ਸੀ ਛੋਟੇ ਹੁੰਦੇ ਅਸੀਂ ਏਦਾਂ ਕਰਦੇ ਥੋੜੀ ਗੱਲ ਸੁਣ ਕੇ ਹਟ ਜਾਂਦੇ ਪਰ ਜੇ ਹੁਣ ਜਿੱਦਾਂ ਉਹਨਾਂ ਦੇ ਨੈਕਸਟ ਜਨਰੇਸ਼ਨ ਹੈਗੇ ਬ੍ਰਿਟਿਸ਼ ਬੋਰਨ ਪਰ ਉਹ ਕਹਿੰਦੇ ਤੁਹਾਨੂੰ ਹੈਂਗ ਔਨ ਤੁਹਾਨੂੰ ਆਹ ਸੁਣਨਾ ਹੀ ਪੈਣੀ ਗੱਲ ਤੁਹਾਨੂੰ ਗੱਲ ਸੁਣਨੀ ਪੈਣੀ ਤੁਹਾਨੂੰ ਤੁਸੀਂ ਏਦਾਂ ਕਰਦੇ ਤੁਸੀਂ ਸਾਡਾ ਖਾਣਾ ਬਣਾਉਂਦੇ ਆਪਣਾ ਖਾਣਾ ਬਣਾਉਂਦੇ ਆਪਣਾ ਕਲਚਰ ਬਣਾਉਂਦੇ ਇਹ ਸਾਡਾ ਕਲਚਰ ਹੈ ਆਪਣਾ ਆਪ ਸਪੋਰਟ ਕਰੋ ਮੇਰਾ ਖਿਆਲ ਜਦੋਂ ਕਲੀਅਰ ਸਟ੍ਰੈਟਜੀ ਹੈਗੀ ਆ ਬਹੁਤ ਉਹਨਾਂ ਨੇ ਔਨ ਬੋਰਡ ਹੋਣਾ ਆ ਮੇਰਾ ਖਿਆਲ ਸਾਡੀ strength has never been stronger than now thanks to social media we're stronger than we've ever been across the world ਹਾਂਜੀ ਹਾਂਜੀ ਹੁਣ ਠੀਕ ਹੈ ਹਾਂਜੀ ਬਿਲਕੁਲ ਠੀਕ ਹੈ ਜੀ ਮੈਂ ਸਹਿਮਤ ਹਾਂ ਕਿ ਜਿਹੜੀ ਯੂਥ ਪਾਵਰ ਹੈ ਉਹ ਤਾਂ ਸਭ ਤੋਂ ਬਹੁਤ ਇੰਪੋਰਟੈਂਟ ਔਰ ਬਹੁਤ ਜ਼ਰੂਰੀ ਹੈ ਆਖਰ ਜਿਹੜਾ ਕੋਈ ਵੀ ਜਿਹੜੀ ਮੂਵਮੈਂਟ ਹੁੰਦੀ ਹੈ ਉਹਦੇ ਵਿੱਚ ਜੇ ਸਭ ਤੋਂ ਜ਼ਿਆਦਾ ਆਪੋਨੈਂਟਸ ਜਾਂ ਕੋਈ ਸਰਕਾਰ ਜੇ ਥਿਰਕਦੀ ਹੈ ਤਾਂ ਉਹ એનર્ਜੀ ਤੋਂ ਦਿਖਦੀ ਹੈ ਕਿ ਇਹਨਾਂ ਦੇ ਵਿੱਚ એનર્ਜੀ ਕਿੰਨੀ ਕੁ ਹੈ ਔਰ ਇਹਨਾਂ ਦੇ ਵਿੱਚ ਜੋਸ਼ ਕਿੰਨਾ ਕੁ ਹੈ ਆਪਣੀ ਇੰਡੀਪੈਂਡੈਂਸ ਮੂਵਮੈਂਟ ਵੱਲ ਵੀ ਦੇਖੀਏ ਤਾਂ ਜਿਹੜੀ ਆਜ਼ਾਦੀ ਦੇ ਵਿੱਚ ਦੇਣ ਹੈ ਉਹ ਜ਼ਿਆਦਾ ਯੂਥ ਦੀ ਮੰਨੀ ਜਾਂਦੀ ਹੈ ਹਾਲਾਂਕਿ ਠੀਕ ਹੈ ਦੂਸਰੇ ਤਰੀਕੇ ਵੀ ਵਰਤੇ ਗਏ ਪਰ ਯੂਥ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ ਔਰ ਜਿਹੜਾ ਵਿਦੇਸ਼ ਦਾ ਦੂਸਰੇ ਕੰਟਰੀਜ਼ ਦੇ ਵਿੱਚ ਤੁਹਾਡੇ ਵਰਗੇ ਮੁਲਕਾਂ ਦੇ ਵਿੱਚ ਹੋਰ ਜਿੱਥੇ ਯੂਥ ਬੈਠੇ ਹੈ ਬਲਵਿੰਦਰ ਭੈਣ ਜੀ ਨੇ ਬਿਲਕੁਲ ਠੀਕ ਹੈ ਕਿ ਤੁਹਾਡੇ ਕੋਲੇ ਤਾਂ ਆਜ਼ਾਦੀ ਹੈ ਤੁਸੀਂ ਤਾਂ ਕਿਤੇ ਵੀ ਜਾ ਕੇ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਹੋ ਤੁਹਾਡੇ ਕੋਈ ਇੱਥੇ ਕਿੱਲਾਂ ਨਹੀਂ ਲੱਗਣਗੀਆਂ ਕੋਈ ਇੱਥੇ ਦੀਵਾਰਾਂ ਨਹੀਂ ਖੜੀਆਂ ਕੀਤੀਆਂ ਜਾਣਗੀਆਂ ਉਹਦੇ ਨਾਲ ਜਿਹੜਾ ਇਸ਼ੂ ਹੈ ਜਿਹੜਾ ਇਹ ਇੰਟਰਨੈਸ਼ਨਲਾਈਜ਼ ਹੋ ਜਾਏਗਾ ਸੋ ਯੂਥ ਠੀਕ ਹੈ ਸਾਡਾ ਯੂਥ ਵੈਸੇ ਵੀ ਆਪਣੇ ਮੁਲਕਾਂ ਦੇ ਵਿੱਚ ਤੁਹਾਡੇ ਬਿਜ਼ੀ ਹੁੰਦੇ ਆ ਹੋਰ ਕਈ ਕੰਮਾਂ ਦੇ ਵਿੱਚ ਦੇ ਕੈਨ ਚੂਜ਼ one day in a week at a weekend or any one day in a week or any one day in 15 days they can choose they can gather at one place and then they can protest and they can show their strength that we are with Indian farmers we are with Punjab farmers and this problem must be solved and I think it will pay some results ਹਾਂਜੀ ਬਹੁਤ ਥੈਂਕ ਯੂ ਤੁਹਾਡਾ ਬਹੁਤ ਪਰ ਜਿਸ ਤਰ੍ਹਾਂ ਹੁਣ ਅਸੀਂ ਦੇਖਦੇ ਕਿ ਮੈਨੂੰ ਲੱਗਦਾ ਕਿ ਸਾਰੇ ਆਉਣਾ ਚਾਹੁੰਦੇ ਆ ਪਰ ਜਿੱਦਾਂ ਦਹਿਸ਼ਤ ਫੈਲਾਈ ਜਾ ਰਹੀ ਹੈ ਜਿਸ ਤਰ੍ਹਾਂ ਟ੍ਰੀਟਮੈਂਟ ਮਿਲ ਰਹੀ ਹੈ ਯੂਥ ਨੂੰ ਸਾਡੇ ਨੂੰ ਜਾਂ ਕਿਸ ਤਰ੍ਹਾਂ ਹੈ ਨਾ ਕਿ ਉਹਦੇ ਕਰਕੇ ਸ਼ਾਇਦ ਹੋ ਸਕਦਾ ਹੈ ਕਿ ਜਿੱਦਾਂ ਸਾਡੇ ਬਾਰੇ ਦੇਖੋ ਇੱਕ ਕਿਸਾਨ ਸਿਰਫ ਮਤਲਬ ਕਿ ਖੇਤੀਬਾੜੀ ਨਹੀਂ ਕਰਦੇ ਦੇਖੋ ਜੇ ਤੁਸੀਂ ਸੋਚੋ ਕਿਸਾਨਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਬਾਰਡਰਾਂ ਤੇ ਵੀ ਉਹੀ ਲੜ ਰਹੇ ਆ ਬਾਰਡਰਾਂ ਤੋਂ ਵੀ ਉਹੀ ਲੜ ਕੇ ਉਹਨਾਂ ਦੇ ਸ਼ਹੀਦੀਆਂ ਪਾਉਂਦੇ ਆ ਤੇ ਮੁੜ ਕੇ ਉਹਨਾਂ ਦੇ ਉਹ ਵਾਪਸ ਆਉਂਦੇ ਆ ਬੱਚੇ ਜਵਾਨ ਬੱਚੇ ਜਿਹੜੇ ਆ ਉਹ ਉੱਥੇ ਕਾਰਗਿਲ ਦੀ ਲੜਾਈ ਦੇਖੋ ਹੋਰ ਕਿਸੇ ਹਰ ਜਗ੍ਹਾ ਜਿਹੜੇ ਆਪਣੇ ਬੱਚੇ ਜਿਹੜੇ ਆ ਉੱਥੇ ਖੜੇ ਹੋਏ ਆ ਸਰਹੱਦਾਂ ਦੀ ਰਾਖੀ ਕਰ ਰਹੇ ਆ ਹੈਨਾ ਸੋ ਇਹ ਨਹੀਂ ਹੈਗਾ ਕਿ ਜਿੱਦਾਂ ਸਾਡਾ ਅਕਸ ਜਿਹੜਾ ਵਿਗਾੜ ਕੇ
ਜਿਹੜਾ ਪੈਦਾ ਦਿਖਾਇਆ ਜਾ ਰਿਹਾ ਅਸੀਂ ਉਹ ਨਹੀਂ ਹੈਗੇ। ਅਸੀਂ ਬਹੁਤ ਮਤਲਬ ਇੱਕ ਬਹੁਤ ਹੀ ਵਧੀਆ ਇੱਕ ਚੰਗੀ ਪਿਆਰ ਕਰਨ ਵਾਲੀ ਕਾਈਂਡ ਕੇਅਰਿੰਗ ਕੌਮ ਹੈਗੀ ਹੈ ਜਿਹੜੀ ਸਾਡੀ ਹੈਗੀ ਆ। ਤੇ ਇਹ ਜਿਹੜੇ ਕਿਸਾਨ ਆ ਇਹ ਸਿਰਫ ਆਪਣਾ ਹੱਕ ਮੰਗਣ ਲਈ ਇਸ ਟਾਈਮ ਉੱਥੇ ਇੰਨਾ ਜ਼ਿਆਦਾ ਆਪਣੇ ਬੱਚਿਆਂ ਨੂੰ ਲੈ ਕੇ ਛੋਟਿਆਂ ਨੂੰ ਪਤਾ ਲੱਗਾ ਕਿ ਛੋਟੇ ਬੱਚੇ ਜਿਹੜੇ ਆ ਉੱਥੇ ਟਰਾਲੀਆਂ ਟਰੈਕਟਰਾਂ ਤੇ ਬੈਠੇ ਹੋਏ ਆ ਤੇ ਉਹ ਮਤਲਬ ਕਿ ਆਪਣੇ ਘਰ-ਬਾਰ ਛੱਡ ਕੇ ਹੁਣ ਦੇਖੋ ਬਾਹਰਲੇ ਕੰਟਰੀ ਦੇ ਵਿੱਚ 7 ਦਿਨ ਪੀਪਲ ਕੰਮ ਕਰਦੇ ਕਿਉਂਕਿ ਪੈਸੇ ਘੰਟਿਆਂ ਦੇ ਹਿਸਾਬ ਨਾਲ ਤੁਹਾਨੂੰ ਪਤਾ 1 ਘੰਟਾ ਵੀ ਕੋਈ ਵੇਸਟ ਨਹੀਂ ਕਰ ਸਕਦਾ ਕਿ ਉਹ ਚੁੱਪ ਕਰਕੇ ਜਾ ਕੇ ਸੜਕ ਤੇ ਬਹਿ ਜਾਵੇ ਹਨਾ। ਕਿਉਂਕਿ ਉਹ ਦੇਖੋ ਸਾਡੀ ਲਾਈਫ ਜਿਹੜੀ ਲਾਈਫ ਸਟਾਈਲ ਸਾਡਾ ਹੈਗਾ ਜਿਹੜਾ ਉਹ ਥੋੜਾ ਡਿਫਰੈਂਟ ਹੈ ਪੰਜਾਬ ਦੇ ਨਾਲੋਂ, ਇੰਡੀਆ ਦੇ ਨਾਲੋਂ, ਦੂਸਰੇ ਕੰਟਰੀਜ਼ ਨਾਲੋਂ। ਪਰ ਫਿਰ ਵੀ ਅੱਜ ਵੀ ਬਰਮਿੰਘਮ ਦੇ ਵਿੱਚ ਉਹਨਾਂ ਨੇ ਮੈਨੂੰ ਲੱਗਦਾ ਕਿ ਬਰਮਿੰਘਮ ਦੇ ਵਿੱਚ ਇਹ ਅੱਜ ਕਿਸਾਨਾਂ ਦੀ ਗੱਲ ਜਿਹੜੀ ਜਾ ਕੇ ਰੱਖੀ ਗਈ ਹੈ ਉੱਥੇ ਮਤਲਬ ਕਿ ਅੱਗੇ ਪਾਰਲੀਮੈਂਟ ਉੱਥੇ ਆਪਣਾ ਮੁਜ਼ਾਹਰਾ ਜਿਹੜਾ ਸੀਗਾ ਅੱਜ ਰੋਸ ਮੁਜ਼ਾਹਰਾ ਹੋਇਆ। ਸੋ ਆਪਣੇ ਵੱਲੋਂ ਜਿਹੜਾ ਬਾਹਰਲਾ ਸਿੱਖ ਹੈਗਾ ਮੈਨੂੰ ਲੱਗਦਾ ਕਿ ਕਾਫੀ ਜ਼ਿਆਦਾ ਕੰਟਰੀਬਿਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਹੈਨਾ। ਤੇ ਲੇਡੀਜ਼ ਵੀ ਜਿੱਦਾਂ ਹੁਣ ਗੁਰੂ ਘਰਾਂ ਦੇ ਵਿੱਚ ਕੱਲ 7 ਕਿੰਗਸ ਗੁਰਦੁਆਰੇ ਦੇ ਵਿੱਚ ਪਾਠ ਕਿਸਾਨਾਂ ਦੇ ਚੜ੍ਹਦੀ ਕਲਾ ਲਈ ਚੌਪਈ ਸਾਹਿਬ ਦੇ ਪਾਠ ਕਰਾਏ ਗਏ। ਸੋ ਇਹ ਵੀ ਮਤਲਬ ਕਿ ਬਹੁਤ ਵਧੀਆ ਗੱਲ ਹੈ। ਇਹ ਵੀ ਅਵੇਅਰਨੈਸ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਆ ਲੋਕਾਂ ਨੂੰ ਜਿਹੜੀ ਆਉਂਦੀ ਹੈ ਉਹਦੇ ਨਾਲ ਕਿ ਦੇਖੋ ਇਕੱਠੇ ਹੋ ਕੇ ਚੜ੍ਹਦੀ ਕਲਾ ਲਈ। ਸੋ ਇੱਕ ਕਿਸਾਨ ਲਈ ਨਹੀਂ ਕੀਤਾ ਜਾਂਦਾ ਕਿ ਸਿਰਫ ਸਿੱਖ ਕਿਸਾਨ ਲਈ ਨਹੀਂ ਇਹ ਕੀਤਾ ਗਿਆ, ਇਹ ਪੂਰਾ ਜਿਹੜਾ ਹਿੰਦੁਸਤਾਨ ਜਿਹੜਾ ਪੂਰਾ ਭਾਰਤ ਦੇ ਕਿਸਾਨ ਹੈਗੇ ਆ ਉਹਨਾਂ ਲਈ ਚੜ੍ਹਦੀ ਕਲਾ ਲਈ ਚੌਪਈ ਸਾਹਿਬ ਦੇ ਪਾਠ ਜਿਹੜੇ ਸੀਗੇ ਉਹ ਕਰਵਾਏ ਗਏ ਆ। ਇਹ ਇਕੱਲੇ ਸਿੱਖ ਲਈ ਨਹੀਂ ਸੀ ਕਰਵਾਏ ਗਏ, ਹਰ ਕਿਸਾਨ ਲਈ ਜਿਹੜਾ ਇਸ ਟਾਈਮ ਉੱਥੇ ਮੈਦਾਨ ਦੇ ਵਿੱਚ ਬੈਠਾ ਆ ਜਾਂ ਲੜ ਰਿਹਾ ਹੱਕਾਂ ਲਈ ਉਹਨਾਂ ਸਾਰਿਆਂ ਲਈ ਕਰਵਾਏ ਗਏ। ਕਿਉਂਕਿ ਸਾਡਾ ਧਰਮ ਤਾਂ ਸਾਨੂੰ ਦੱਸਦਾ ਹੀ ਭਾਈਚਾਰਾ ਆ ਤੇ ਇੱਕ ਦੂਸਰੇ ਨਾਲ ਮਿਲ ਕੇ ਚੱਲਣਾ। ਸੋ ਮੈਨੂੰ ਲੱਗਦਾ ਕਿ ਇਹੀ ਯੂਨਿਟੀ ਹੀ ਜਿਹੜੀ ਚੀਜ਼ ਹੈ ਉਹ ਸਾਨੂੰ ਅੱਗੇ ਲੈ ਕੇ ਜਾਊਗੀ ਤੇ ਦਿਮਾਗ ਤੋਂ ਕੰਮ ਲੈ ਕੇ ਏਕਾ ਕਰਕੇ ਲੀਡਰਾਂ ਨੂੰ ਸਾਰਿਆਂ ਨੂੰ ਏਕਾ ਕਰਨਾ ਚਾਹੀਦਾ ਤੇ ਆਪਣਾ ਵਿੱਚ ਜਿਹੜੇ ਛੁਪੇ ਅਨਸਰ ਹੈਗੇ ਉਹਨਾਂ ਨੂੰ ਪਹਿਚਾਨ ਕੇ ਸਾਨੂੰ ਅੱਗੇ ਤੁਰਨ ਦੀ ਲੋੜ ਆ। ਜਿਹੜੇ ਗਲਤ ਅਨਸਰ ਸਾਡੇ ਵਿੱਚ ਵੜ ਚੁੱਕੇ ਆ ਉਹਨਾਂ ਨੂੰ ਵੀ ਪਛਾਣਨ ਦੀ ਲੋੜ ਆ, ਜਿਹੜੇ ਇਹ ਭੜਕਾ ਰਹੇ ਆ ਜਾਂ ਚੀਜ਼ਾਂ ਹੈ ਨਾ। ਸੋ ਅਮਰ ਤੁਸੀਂ ਕੀ ਸੋਚਦੇ ਆ, ਤੁਸੀਂ ਕੁਝ ਕਹਿਣਾ ਚਾਹੁੰਦੇ ਆ? ਹੁਣ ਜਿੱਦਾਂ ਤੁਸੀਂ ਕਾਫੀ ਜ਼ਿਆਦਾ ਕੁਐਸਚਨ ਤੁਹਾਡੇ ਕੋਲ ਵੀ ਸੀਗੇ, ਤੁਸੀਂ ਦੇਖੋ ਕਿ ਜਿਹੜਾ ਆਪਾਂ ਗੱਲਬਾਤ ਕੀਤੀ ਹੈ ਅੱਜ ਇਹਦੀ ਲੋੜ ਸੀ, ਇਹਦੀ ਜ਼ਰੂਰਤ ਸੀ। ਦੇਖੋ ਕਿੰਨਾ ਕੁਝ ਸਾਨੂੰ ਅੱਜ ਮਿਲਿਆ। ਇਹਨਾਂ ਮੀਟਿੰਗਾਂ ਦੀ ਹੋਰ ਵੀ ਜ਼ਿਆਦਾ ਸਾਨੂੰ ਜ਼ਰੂਰਤ ਹੈਗੀ ਹੈ ਮੈਨੂੰ ਲੱਗਦਾ। ਹਾਂਜੀ ਹਾਂਜੀ, I think I'm learning a lot ਹਨਾ। ਜਿੱਦਾਂ really ਇਹ ਬਹੁਤ ਜ਼ਿਆਦਾ knowledge ਤੇ experience ਦੇ ਨਾਲ ਹੀ ਹੁੰਦਾ ਆ। ਹੁਣ unfortunately ਆਪਾਂ 2 ਵਾਰੀ ਹੁਣ experience ਕਰ ਚੁੱਕੇ ਆ ਹਨਾ। ਜਿੱਦਾਂ 2 years ago ਕੋਵਿਡ ਦੇ ਵਿੱਚ ਕਿੰਨਾ ਡਿਜ਼ਾਸਟਰ ਸੀਗਾ, ਲੋਕਾਂ ਨੂੰ ਕਿੰਨੇ ਨੁਕਸਾਨ ਹੋਏ, ਕਿੰਨੀਆਂ ਬਿਮਾਰ ਲੋਕੀ ਵੀ ਗਏ to protest. And I think all we can do really is educate everybody. ਜਿੰਨਾ ਆਪਾਂ education enhance ਕਰਾਂਗੇ, awareness enhance ਕਰਾਂਗੇ, ਫਿਰ ਹੀ change ਆਊਗਾ ਹਨਾ। ਤੇ ਜਿਹੜਾ ਵਿਜਨ ਆਪਾਂ ਕਰਨਾ ਆ, it's not to fight, it's to peacefully say that we need unity, we need peace, we need change, we need a voice. ਜਸਵਿੰਦਰ ਤੁਸੀਂ ਕੁਝ ਕਹਿਣਾ ਚਾਹੋਗੇ? ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਆਪਣੇ ਸਾਡੀ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਆਪਣੇ ਇੰਡੀਆ ਦੇ ਵਿੱਚ ਭਾਰਤ ਦੇ ਵਾਸੀਆਂ ਨੂੰ ਤੇ ਜਿਹੜੇ ਆਪਣੇ ਕਿਸਾਨ ਜਿਹੜੇ ਹੈਗੇ ਆ ਉਹਨਾਂ ਲਈ? ਮੈਂ ਸਿਰਫ ਸਾਰਿਆਂ ਨੂੰ ਬਸ ਕਹਿੰਦੀ ਕਿ ਥੈਂਕ ਯੂ ਤੁਹਾਡਾ, ਤੁਸੀਂ ਸ਼ੇਅਰ ਕੀਤਾ। ਮੈਂ ਵੀ ਇਟਸ ਅ ਲਰਨਿੰਗ ਕਰਵ ਫॉर ਮੀ ਐਸ ਵੈਲ। ਬਟ ਆਈ ਥਿੰਕ ਸਿਰਫ ਯੂਨਿਟੀ, that international unity would be the thing to go for. How we will do the more meetings, ਜਿੱਦਾਂ ਹੁਣ ਆਪਾਂ ਸਾਰੇ ਬੈਠ ਕੇ ਇਕੱਠੇ ਗੱਲ ਕਰਦੇ, if we can spread it out to other people to join, I'm sure they will have very good ideas as well that we might not be thinking of right now. Kyunki ਸਾਰਿਆਂ ਦੀ expertise, opinions ਲੈ ਕੇ we can go forward. And I'm not an expert with any of these things, so I appreciate it. ਸਾਰਿਆਂ ਨੂੰ ਕਿ thank you very much. I have learned quite a bit, so thank you Amarjit Panji for holding this Zoom meeting. That's a good start. Thank you. Thank you. ਬਲਵਿੰਦਰ ਜੀ ਜਾਇਆ ਹੋਏਗਾ, ਮੈਨੂੰ ਇੱਥੇ ਆ ਰਿਹਾ ਕਿ ਮੈਸੇਜ ਤੁਹਾਡੇ ਕੋਲ ਆਇਆ, ਤੁਸੀਂ ਉਹ ਪਲੇ ਕਰਨਾ ਚਾਹੋਗੇ? ਹਾਂਜੀ, if you don't mind, I'm going to play something. ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਸੰਧੂ, ਐਡੀਟਰ ਪੰਜਾਬ ਮੇਲ ਇੰਟਰਨੈਸ਼ਨਲ, ਲੰਡਨ, ਇੰਗਲੈਂਡ। ਅੱਜ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਬੀਤੇ 10 ਦਿਨਾਂ ਤੋਂ ਸੰਗਰਾਮ ਚੱਲ ਰਿਹਾ ਸ਼ੰਭੂ ਬਾਰਡਰ ਤੇ, ਉਹਦੇ ਹੱਕ ਵਿੱਚ ਸਾਰਾ ਵਿਦੇਸ਼ੀ ਖਾਲਸਾ, ਵਿਦੇਸ਼ਾਂ ਦੇ ਪੰਜਾਬੀ, ਕੀ ਅਮਰੀਕਾ, ਕੈਨੇਡਾ, ਇੰਗਲੈਂਡ, ਨਿਊਜ਼ੀਲੈਂਡ, ਇਟਲੀ, ਜਿੱਥੇ ਜਿੱਥੇ ਵੀ ਪੰਜਾਬੀ ਬੈਠਾ ਜਾਂ ਜਿੱਥੇ ਜਿੱਥੇ ਵੀ ਖਾਲਸਾ ਪੰਥ ਦੇ ਬੈਠੇ ਨੇ ਨੌਜਵਾਨ, ਉਹਨਾਂ ਨੂੰ ਪੰਜਾਬ ਦੇ ਨਾਲ ਲਗਾ ਹੈ। ਕਿਸਾਨ ਆਪਣੀਆਂ ਮੰਗਾਂ ਲੈ ਕੇ
ਦੂਜੀ ਵਾਰੀ ਇਸ ਬਾਰਡਰ ਤੇ ਆਏ ਨੇ। ਪਹਿਲਾਂ 2 ਸਾਲ ਉੱਥੇ ਲਗਾਤਾਰ ਬੈਠੇ ਰਹੇ ਔਰ 700 ਬੰਦਾ ਉਹਨਾਂ ਦਾ ਉਸ ਵੇਲੇ ਸ਼ਹੀਦ ਹੋ ਗਿਆ। ਇਸ ਸੰਗਰਾਮ ਦੇ ਅੰਦਰ ਅੱਜ ਤੱਕ 5 ਬੰਦੇ ਸ਼ਹੀਦ ਹੋ ਚੁੱਕੇ ਹਨ। ਪਿਛਲੀ ਵਾਰੀ ਉਹਨਾਂ ਨੂੰ ਮੰਗਾ ਮੰਨ ਕੇ ਕਹਿ ਕੇ ਮੁੱਕਰ ਗਏ ਔਰ ਟਰਕਾ ਦਿੱਤਾ ਗਿਆ। ਪਹਿਲੀ ਵਾਰੀ ਨਹੀਂ ਹੋਇਆ। ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਨੂੰ ਮੋਰਚਿਆਂ ਦੇ ਨਾਲ ਵਾਹ ਪਾਉਣਾ ਪਿਆ। ਕਦੀ ਖੁਸ਼ ਹਸੀਤੀ ਟੈਕਸ ਦਾ ਮੋਰਚਾ, ਉਸ ਤੋਂ ਬਾਅਦ ਪੰਜਾਬੀ ਸੂਬੇ ਦੇ ਮੋਰਚੇ ਦੀ ਗੱਲ ਚੱਲੀ। ਹਿੰਦੁਸਤਾਨ ਦੇ ਸਾਰੇ ਸੂਬਿਆਂ ਵਿੱਚ ਬੋਲੀ ਦੇ ਆਧਾਰ ਤੇ ਸੂਬੇ ਬਣਾਏ ਗਏ, ਪਰ ਪੰਜਾਬ ਨੂੰ ਇਹਨਾਂ ਗੱਲਾਂ ਤੋਂ ਪਰੇ ਰੱਖਿਆ ਗਿਆ। ਪੰਜਾਬੀ ਸੂਬਾ ਲੈਣ ਲਈ 70,000 ਪੰਜਾਬ ਦੇ ਲੋਕ ਦਿੱਲੀ ਤੋਂ ਜਿਹੜਾ ਵੀ ਪੰਜਾਬੀ ਨਾਲ ਔਰ ਪੰਜਾਬ ਨਾਲ ਸੰਬੰਧ ਰੱਖਦਾ ਸੀ, ਉਹਨਾਂ ਨੇ ਜੇਲ੍ਹਾਂ ਭਰ ਦਿੱਤੀਆਂ। ਆਖਰ ਉਹ ਮੋਰਚਾ ਜਿੱਤ ਕੇ ਘਰ ਆਏ। ਅੱਜ ਇਹ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਨੇ ਪੰਜਾਬ ਦੇ ਕਿਸਾਨ। ਇਹਨਾਂ ਨੇ ਹਿੰਦੁਸਤਾਨ ਦੇ ਅੰਨ ਭੰਡਾਰ ਨੂੰ ਭਰਿਆ, ਹਿੰਦੁਸਤਾਨ ਦੀ ਭੁੱਖਮਰੀ ਦੂਰ ਕੀਤੀ ਔਰ ਇਹਨਾਂ ਦੇ ਨਾਲ ਬਾਰ-ਬਾਰ ਧੱਕਾ ਹੁੰਦਾ ਰਿਹਾ। ਪੰਜਾਬ ਹਮੇਸ਼ਾ ਜਿੱਤ ਕੇ ਹੀ ਘਰ ਮੁੜਿਆ। ਅਸੀਂ ਬਾਹਰ ਬੈਠੇ ਪੰਜਾਬ ਦੇ ਲੋਕਾਂ ਲਈ, ਦੇਸ਼ ਪੰਜਾਬ ਦੀ ਧਰਤੀ ਲਈ ਬਹੁਤ ਚਿੰਤਤ ਹਾਂ ਔਰ ਅਰਦਾਸ ਕਰਦੇ ਹਾਂ ਰੱਬ ਅੱਗੇ, ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਤੋਂ ਇਸ ਮੋਰਚੇ ਨੂੰ ਸਫਲਤਾ ਦੇਣ ਔਰ ਸਾਰਾ ਪੰਜਾਬ ਨਹੀਂ ਪੂਰਾ ਹਿੰਦੁਸਤਾਨ ਜਿਹੜਾ ਇਸ ਮੋਰਚੇ ਵਿੱਚ ਗੁੱਟਿਆ ਹੋਇਆ। ਇਸ ਮੋਰਚੇ ਦੀ ਸਫਲਤਾ ਲਈ ਬਾਹਰ ਬੈਠੇ ਸਾਰੇ ਅਸੀਂ ਪੰਜਾਬੀ ਔਰ ਸਿੱਖ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਥੈਂਕ ਯੂ ਜੀ। ਚਲੋ ਜੀ, ਇਹ ਸੁਨੇਹਾ ਵੀ ਤੁਹਾਡਾ ਜਿਹੜਾ ਸੀਗਾ ਤੇ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਅਮਰ, ਥੈਂਕ ਯੂ ਤੁਹਾਡਾ ਬਹੁਤ ਬਹੁਤ। ਤੇ ਆਪਣਾ ਮੈਨੂੰ ਲੱਗਦਾ ਕਾਫੀ ਕਿੰਨਾ ਟਾਈਮ ਰਹਿ ਗਿਆ ਆਪਣੇ ਕੋਲ ਹੁਣ ਥੋੜਾ ਜਿਹਾ। ਸੋ ਹਾਂਜੀ, ਬਸ ਆਪਾਂ ਹੁਣ ਹੋ ਗਿਆ ਪੂਰਾ ਟਾਈਮ। ਹਾਂਜੀ, ਠੀਕ ਹੈ। ਸੋ ਤੁਸੀਂ ਭਾਜੀ ਕੀ ਵਿਚਾਰ ਦੱਸਣਾ ਚਾਹੋਗੇ? ਜਾਂਦੇ ਜਾਂਦੇ ਆਪਾਂ 2 ਮਿੰਟ ਲਈ ਆਪਾਂ ਤੁਹਾਡੇ ਵਿਚਾਰ ਸੁਣਨੇ ਚਾਹੋਗੇ। ਹਾਂ, ਮੈਂ ਤਾਂ ਉਹੀ ਪਹਿਲਾਂ ਵਾਲੀ ਗੱਲ ਫਿਰ ਰਿਪੀਟ ਕਰਾਂਗਾ, ਜੋਸ਼ ਤੇ ਹੋਸ਼ ਵਾਲੀ। ਹਾਂਜੀ ਇਹ ਪ੍ਰੋਟੈਸਟ ਜੋ ਚੱਲ ਰਿਹਾ ਬੜੇ ਜੋਸ਼ ਦੇ ਨਾਲ ਚੱਲ ਰਿਹਾ ਔਰ ਇਸੇ ਤਰ੍ਹਾਂ ਇਹ ਕੰਟੀਨਿਊ ਰਹਿਣਾ ਚਾਹੀਦਾ ਹੈ, ਬਟ ਇਟ ਸ਼ੁੱਡ ਬੀ ਸਪੋਰਟਡ ਵਿਦ ਦਾ ਸਟਰੈਂਥ ਆਫ ਰਾਈਟਿੰਗਸ ਐਂਡ ਅਦਰ ਥਿੰਗਸ। ਕਲਮ ਦਾ ਸਹਾਰਾ ਸਾਨੂੰ ਕਦੇ ਨਹੀਂ ਛੱਡਣਾ ਚਾਹੀਦਾ। ਆਪਾਂ ਦੇਖੀਏ ਇਸ ਇਤਿਹਾਸ ਦੇ ਵਿੱਚ ਜਿੰਨੀਆਂ ਵੀ ਰੈਵੋਲੂਸ਼ਨਸ ਆਈਆਂ, ਈਵਨ ਆਪਣੇ ਗੁਰੂ ਸਾਹਿਬ ਨੇ ਵੀ ਜਦੋਂ ਵੀ ਜ਼ੁਲਮ ਦਾ ਟਾਕਰਾ ਕੀਤਾ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ, ਉਹਨਾਂ ਨੇ ਕਲਮ ਦਾ ਸਹਾਰਾ ਹੀ ਲਿਆ ਹਮੇਸ਼ਾ। ਉਹਨਾਂ ਨੇ ਬਾਬਰ ਨੂੰ ਆਪਦੀ ਕਲਮ ਦੇ ਨਾਲ ਹੀ ਜਿਹੜਾ ਮੰਗਾਰਿਆ ਸੀ ਤੇ ਉਹਦੇ ਨਾਲ ਹੀ ਉਹਨਾਂ ਨੇ ਜਿਹੜੀ ਕ੍ਰਾਂਤੀ ਹੈ ਜਿਹੜੀ ਨੂੰ ਜਨਮ ਦਿੱਤਾ ਸੀ। ਸੋ ਮੈਂ ਇਹ ਕਹਾਂਗਾ ਕਿ ਵੱਡੇ ਵੱਡੇ ਫਿਲਾਸਫਰ ਜੋ ਹੈ ਜਾਂ ਵੱਡੇ ਵੱਡੇ ਜਿਹੜੇ ਰਾਈਟਰਸ ਹੈਗੇ, ਉਹਨਾਂ ਸਾਰਿਆਂ ਨੂੰ ਸਾਨੂੰ ਅਪਰੋਚ ਕਰਨਾ ਚਾਹੀਦਾ ਹੈ ਔਰ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਇਹ ਸਿਚੁਏਸ਼ਨ ਚੱਲ ਰਹੀ ਹੈ ਕਿਸਾਨਾਂ ਦੇ ਨਾਲ ਤੇ ਤੁਸੀਂ ਇਹਦੇ ਬਾਰੇ ਜ਼ਰੂਰ ਕੁਛ ਨਾ ਕੁਛ ਲਿਖੋ। ਤੇ ਮੇਰੇ ਖਿਆਲ ਦੇ ਵਿੱਚ ਉਹ ਜ਼ਰੂਰ ਇੱਕ ਵਰਲਡ ਵਾਈਡ ਅਵੇਅਰਨੈਸ ਕ੍ਰੀਏਟ ਕਰੇਗਾ, ਜਿਹਦੇ ਨਾਲ ਕਿ ਇਸ ਅੰਦੋਲਨ ਦੇ ਵਿੱਚ ਬਹੁਤ ਸਫਲਤਾ ਪ੍ਰਾਪਤ ਹੋ ਸਕਦੀ ਹੈ। ਬਾਕੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਤੁਹਾਡਾ ਅੰਮ੍ਰਿਤਾ ਮੈਡਮ ਜੀ ਦਾ ਤੇ ਅਮਰ ਦਾ, ਤੇ ਬਾਕੀ ਹੋਰ ਜਿੰਨੇ ਵੀ ਸਪੀਕਰ ਹੈ ਉਹਨਾਂ ਦੇ ਖਿਆਲਾਤ ਸੁਣ ਕੇ ਆਈ ਐਮ ਰੀਅਲੀ ਬਲੈਸਡ ਵਿਦ ਅ ਲੋਟ ਆਫ ਨੌਲੇਜ ਟੁਡੇ ਐਂਡ ਥੈਂਕ ਯੂ ਵੈਰੀ ਮਚ ਫॉर ਦਿਸ। ਇੱਦਾਂ ਦੀਆਂ ਮੀਟਿੰਗ ਕਰਦੇ ਰਿਹਾ ਕਰੋ ਤਾਂ ਕਿ ਆਪਾਂ ਆਪਣੇ ਵਿਚਾਰ ਸਾਂਝੇ ਕਰਦੇ ਰਹੀਏ। ਥੈਂਕ ਯੂ ਵੈਰੀ ਮਚ। ਹਾਂਜੀ, ਥੈਂਕ ਯੂ ਜੀ। ਅਸੀਂ ਸਾਰਿਆਂ ਦਾ ਬਹੁਤ ਜ਼ਿਆਦਾ ਅਸੀਂ ਥੈਂਕ ਯੂ ਕਰਦੇ ਹਾਂ। ਸਾਰੇ ਜਿਹੜੇ ਆਪਣੇ ਤੁਸੀਂ ਸਾਡਾ ਅੱਜ ਸਾਥ ਦਿੱਤਾ, ਬਹੁਤ ਜ਼ਿਆਦਾ ਨੌਲੇਜ ਮਿਲੀ, ਬਹੁਤ ਜ਼ਿਆਦਾ ਪਿਆਰ, ਤੇ ਬੱਚਿਆਂ ਨੇ ਬਹੁਤ ਜ਼ਿਆਦਾ ਵਧੀਆ ਗੱਲਾਂ। ਜੇ ਕੋਈ ਗੱਲਬਾਤ ਸਾਡੇ ਕੋਲੋਂ ਨਹੀਂ ਵੀ ਰਹਿ ਗਈ ਹੋਵੇ ਜਾਂ ਜ਼ਿਆਦਾ ਕਹਿ ਗਈ ਹੋਵੇ, ਅਸੀਂ ਸੋਚਦੇ ਹਾਂ ਕਿ ਕਿੰਨੇ ਅਸੀਂ ਲੱਕੀ ਹਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਇੱਥੋਂ ਦੀਆਂ ਜੰਮੀਆਂ ਪਲੀਆਂ, ਤੁਸੀਂ ਦੇਖੋ ਇਹ ਬੱਚੇ ਜਿਹੜੇ ਆ ਸਿਰਫ ਇੰਡੀਆ ਜਾਂਦੇ। ਦੇਖੋ ਇਹ ਇੰਡੀਆ ਜਾਣ ਦਾ ਹੀ ਦੇਖੋ ਉਹ ਗੱਲ ਹੈਗੀ ਆ ਕਿ ਇੰਡੀਆ ਇਹ ਜਾਂਦੇ ਰਹਿੰਦੇ, ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਲਿਜਾਂਦੇ ਰਹਿੰਦੇ ਆ, ਤੇ ਹਰ ਇੱਕ ਬੱਚੇ ਨੂੰ ਇੰਨੀ ਨੌਲੇਜ ਨਹੀਂ ਹੁੰਦੀ। ਫਿਰ ਵੀ ਤੁਸੀਂ ਇਹ ਦੇਖੋ ਪੰਜਾਬੀ ਦੇ ਵਿੱਚ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਪੰਜਾਬੀ ਦੇ ਵਿੱਚ ਵੀ ਗੱਲਬਾਤ ਕਰ ਸਕਣ। ਸੋ ਬੜੇ ਮਾਣ ਵਾਲੀ ਗੱਲ ਹੈ, ਜਿੱਦਾਂ ਬਲਵਿੰਦਰ ਭੈਣ ਜੀ ਕਹਿੰਦੇ ਹੁੰਦੇ ਆ ਕਿ ਧੀਆਂ ਜਿਹੜੀਆਂ ਹੁੰਦੀਆਂ ਮਤਲਬ ਕਿ ਹਮੇਸ਼ਾ ਹੀ ਜਿਹੜਾ ਹੈਗਾ ਨਾ ਮਾਂ-ਬਾਪ ਨੂੰ ਪ੍ਰਾਊਡ ਕਰਾਉਂਦੀਆਂ। ਸੋ ਅੱਜ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਕਰਾਇਆ। ਸਾਡੀਆਂ ਇੱਥੋਂ ਦੀਆਂ ਯੂਥ, ਇੱਥੋਂ ਦੀਆਂ ਜੰਮੀਆਂ ਬੱਚੀਆਂ, ਬ੍ਰਿਟਿਸ਼ ਬੋਰਨ, ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਕਰਾਇਆ ਕਿ ਮੈਨੂੰ ਨਹੀਂ ਸੀ ਪਤਾ ਕਿ ਇਹਨਾਂ ਨੂੰ ਇੰਨੀ ਜ਼ਿਆਦਾ ਨੌਲੇਜ ਔਰ ਬੜੇ ਐਜੂਕੇਸ਼ਨਲ ਦੇ ਤੌਰ ਤੇ ਵੀ ਬਹੁਤ ਜ਼ਿਆਦਾ ਪੜ੍ਹੀਆਂ ਲਿਖੀਆਂ ਬੱਚੀਆਂ ਔਰ ਸੋਸ਼ਲ ਐਕਟੀਵਿਟੀਜ਼ ਹੈਗੀਆਂ ਆ। ਸੋ ਥੈਂਕ ਯੂ ਤੁਹਾਡਾ ਅਮਰ ਤੇ ਕੁਲਬੀਰ, ਬਹੁਤ ਬਹੁਤ ਤੁਹਾਡਾ ਥੈਂਕ ਯੂ। ਤੇ ਜਲਦੀ ਅਸੀਂ ਆਪਾਂ ਹੋਰ ਮੀਟਿੰਗਸ ਵੀ ਹੋਪ ਸੋ ਕਿ ਆਪਾਂ ਕਰੂੰਗੇ।
ਤੇ ਤੁਹਾਡੇ ਸਹਿਯੋਗ ਦੇ ਨਾਲ। ਤੇ ਥੈਂਕ ਯੂ ਤੁਹਾਡਾ ਆਉਣ ਦਾ ਬਲਵਿੰਦਰ ਭੈਣ ਜੀ ਤੇ ਭਾਜੀ ਤੁਹਾਨੂੰ ਤੇ ਜਸਵਿੰਦਰ ਜੀ, ਖਾਸ ਤੌਰ ਤੇ ਤੁਸੀਂ ਤਾਂ ਜਸਵਿੰਦਰ ਜੀ ਸਾਡੇ ਗੈਸਟ ਬਹੁਤ ਵਧੀਆ, ਤੁਸੀਂ ਬਹੁਤ ਅੱਛੀਆਂ ਗੱਲਾਂ ਕੀਤੀਆਂ। ਸੋ ਸਾਰਿਆਂ ਦਾ ਅਸੀਂ ਇੱਕ ਵਾਰੀ ਫੇਰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਮਹਾਰਾਜ ਇਹ ਮੈਸੇਜ ਅੱਜ ਦਾ ਸਾਡਾ ਜਿਹੜਾ ਮੈਸੇਜ ਮੈਂ ਜਾਂਦੀ ਜਾਂਦੀ ਇਹੀ ਦੱਸਾਂ ਕਿ ਅੱਜ ਦਾ ਜਿਹੜਾ ਸਾਡਾ ਮੈਸੇਜ ਹੈ ਉਹ ਇਹੀ ਹੈ, ਕਿਸਾਨਾਂ ਨੂੰ ਵੀ ਤੇ ਭਾਰਤ ਸਰਕਾਰ ਨੂੰ ਵੀ ਤੇ ਸਾਰਿਆਂ ਨੂੰ ਜਿਹੜੇ ਇਸ ਟਾਈਮ ਜਿਹੜੇ ਜਦੋਜਹਿਦ ਕਰ ਰਹੇ ਆ, ਅੰਦੋਲਨ ਦੇ ਵਿੱਚ ਸ਼ਾਮਲ ਹੈ, ਕਿ ਇਕੱਠੇ ਹੋ ਕੇ ਪਲੀਜ਼ ਚੱਲੋ ਤੇ ਤਾਂ ਕਿ ਸਾਡੀ ਕੌਮ ਦਾ ਹੋਰ ਨੁਕਸਾਨ ਨਾ ਹੋਵੇ। ਅਸੀਂ ਬਹੁਤ ਜ਼ਿਆਦਾ ਅੱਗੇ ਨੁਕਸਾਨ ਚੁੱਕ ਚੁੱਕੇ ਹਾਂ, ਬਹੁਤ ਜ਼ਿਆਦਾ ਆਪਣੇ ਬੱਚੇ ਵੀ ਗਵਾ ਚੁੱਕੇ ਹਾਂ। ਤੇ ਇਹ ਆਪਣੇ ਹੋਸ਼ ਤੋਂ ਤੇ ਕੰਮ ਲਓ, ਸਾਰੇ ਜਣੇ ਇਕੱਠੇ ਹੋ ਕੇ ਚੱਲੋ, ਮਿਲ ਕੇ ਚੱਲੋ। ਤੇ ਸਾਡੀ ਭਾਰਤ ਸਰਕਾਰ ਨੂੰ ਵੀ ਬੇਨਤੀ ਹੈ ਕਿ ਇਹ ਤੁਹਾਡੇ ਹੀ ਬੱਚੇ ਆ, ਤੁਹਾਡੇ ਹੀ ਅੰਨਦਾਤਾ ਹੈਗੇ ਆ, ਇਹਨਾਂ ਨੂੰ ਮਤਲਬ ਇਸ ਤਰ੍ਹਾਂ ਸੜਕਾਂ ਤੇ ਨਾ ਰੋਲੋ ਤੇ ਇਹਨਾਂ ਦੀ ਜ਼ਰੂਰ ਬਰਜ਼ੂਰ ਜਿਹੜੀ ਗੱਲ ਹੈਗੀ ਆ ਉਹ ਸੁਣੀ ਜਾਏ। ਥੈਂਕ ਯੂ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Singh, ਜੀ।